मैं मुंशी नी डाकिया चिट्ठियां वंडदा लिखदा नी ले वीरिया जे दो चिट्ठा मार देंगा तेरा केड़ा कुछ कस जियो ले फिर कलम कसाई की देवेंगी ले नी दे जवाब हुन मामे जो हाकमा मामा बनाता असी रस्से बट्टी जाने हैं ते साडे बकरे बकरियां रस्से तड़ाई जांदे है साडा काम है रस्से बटना ते उहनां दा काम है रस्से तड़ाउणा चिट्ठिया लिखण आलियां चिट्ठिया उड़ीकण आलियां मैं क्या कोई मेरी भी चिट्ठी चुट्ठी है कि नहीं थोड़ा कोई होऊ तां लिखो असी आप जा तो चटनी लेनी है असी तो कह रहे कोई बगानी थो शगना की चिट्ठी आवे ता स्वाद आवे बल तो कह चिट्ठी नहीं बल तो चिट्ठी आ सकती है फड़ के रखी ता चंगी तरह बहुत अड़ब है लाओ जी हुण ला दो हुण रौन की देखी सौ रहा छड़े दे छड़ ना मार दी हाले तो मैं पीतो नाल ब्याह करवाना है ओ केड़ा हो अन्ना होया ओए उत्ते ही चढ़ा होना ओए अकल करो दित सिया मारता थी सरकारू बंदा तेनू किन्नी बारी के है भाई सदेहा ना आया कर ना दस चिट्ठियां तेरा प्यो बंडू ले चिट्ठियां तू बढ़िया सगना दिया ले उन्हें उदन गज्जन क्या के स्यापा ही पाता सी तेरी चिट्ठी पढ़ के आथन थाई कीरने पौनो नी हटियां बुढ़िया ना भाई अरे मेरा की कसूर मैं की चिट्ठियां दे बिच बड़िया होना बे इना च की लिखया जा हुण चलिया किधर है हवेली आलियां दे भाई तेरी पीतो हल ओए देखी किते नजरा ला दे मेरे तो रूह की खुराक है पीतो तेन सूट हाकमा तेन किन्नी रखा हा गाना ना गाया कर मैं कला थोड़ी गाना सारा पिंड गाउंदा ए पिंड तो कमलियां दा ना तू सब नु अपने वर्गा समझदी है ना तेरे पता मैं कमली है ना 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 चली है ओहो गुस्से का तो हुनी है तार आई है कनेडियो सच ओ मखिया गल तो सुन सरपंच जी तुसी अपना काम शुरू करो अच्छा सरदारनी जी सत श्री अकाल सरदारनी जी हाकम डाकिया तार कनेडियो जी पीतो आई सरदारनी जी राजा पुत आ रहे है सच कल ही कनाडा तो वधाई होए सरदारनी जी बहुत बहुत वधाई होए तू सारे नौकरा नु सद ले हवेली नु शीशे वांग चमका दियो मेरा लाल पूरे 15 वरिया पिछो आ रहे है उने ला सरदारनी जी हाँ
सुरूप उदास क्यों है? तैनू तो खुश होना चाहिए है। वो तारिया है 15 साल बाद। जे उन्हें मेरे बारे पूछ लिया फिर की करेंगी? सोच ले सुरूप। हे सच्चे पातशाह, मेरे इम्तहान का वक्त आ गया। हुण तक तू ही मेरी लाज रखी है। हे करतार, हुण भी मेरे अंग संग रही।
ਕੁੜੀਆਂ ਨਹੀਂ ਪਦਾਰਥਾਂ ਨਾ ਕੋਈ ਤਿੱਥ ਨਾ ਤਿਉਹਾਰ ਬੜਾ ਵੱਡਾ ਤਿਉਹਾਰ ਹੈ ਜੋਗੀ ਵੀਰਿਆ ਪਤਾ ਕਿੰਨੇ ਸਾਲਾਂ ਪਿੱਛੋਂ ਛੋਟੇ ਸਰਦਾਰ ਜੀ ਆ ਰਹੇ ਨੇ ਛੋਟੇ ਸਰਦਾਰ ਹਾਂ ਸਰਦਾਰਨੀ ਜੀ ਦਾ ਕਾਕਾ ਆ ਰਿਹਾ ਓ ਰਾਜਾ ਹਾਂ ਤੁਸੀਂ ਉਹਨੂੰ ਦੇਖਿਆ ਹਾਂ ਉਹ ਮੇਰੇ ਗੀਤ ਸੁਣਦਾ ਹੁੰਦਾ ਸੀ ਸੱਚ ਹਾਂ ਮੈਂ ਗਾਉਂਦਾ ਥੱਕ ਜਾਂਦਾ ਸੀ ਉਹ ਸੁਣਦਾ ਨਹੀਂ ਸੀ ਥੱਕਦਾ ਸ਼ਗਨਾਂ ਦੇ ਲੱਡੂ ਨੇ ਮੈਂ ਇਹ ਖਾ ਹੀ ਲੈਣਾ ਮੈਂ ਚੱਲਦੀ ਹਾਂ ਜੋਗੀ ਵੀਰਿਆ ਹਵੇਲੀ 'ਚ ਬੜਾ ਕੰਮ ਹੈ ਅੱਛਾ ਓਏ ਅਸੀਂ ਕਰ ਲਈ ਨੌਕਰੀ ਤੇਰੀ ਦਿਲ ਤੇਰਾ ਰੱਬ ਜਾਣਦਾ ਏ ਅਸੀਂ ਕਰ ਲਈ ਓਏ ਅਸੀਂ ਕਰ ਲਈ ਨੌਕਰੀ ਓਏ ਹੋਏ ਐ ਹਲੇ ਦਾ ਫੁੱਲਾ ਬੜਾ ਖਿੜਿਆ ਫਿਰਦਾ ਐ ਦੇਖੀ ਕਿਤੇ ਕੋਈ ਤੋੜ ਕੇ ਹੀ ਨਾ ਲੈ ਜੇ ਛੱਡ ਤੈਨੂੰ ਕੀ ਲੈ ਮੈਨੂੰ ਤਾਂ ਹੈ ਕਦੇ ਸ਼ੀਸ਼ੇ 'ਚ ਬੁੱਥਾ ਵੇਖਿਆ ਆਪ ਤਾਂ ਓਏ ਉਹ ਤਾਂ ਮੈਂ ਰੋਜ਼ ਹੀ ਤੇਰੀਆਂ ਬਲੌਰੀ ਅੱਖਾਂ 'ਚ ਦੇਖਦਾ ਰਹਿਣਾ ਕਬੂਤਰੀਏ ਪਰੇ ਮਾਰ ਜਾਲੇ ਲੈ ਜਾ ਕੇ ਖੁੰਜਿਆਂ 'ਚੋਂ ਉਹ ਕਿੱਥੋਂ ਖੁੰਜਿਆਂ 'ਚੋਂ ਛੋਟੇ ਸਰਦਾਰ ਉੜੀ ਆ ਰਹੇ ਨੇ ਕਿਤੇ ਸਾਨੂੰ ਨਾ ਲਾ ਦੀ ਖੁੰਜੇ ਜਾਲੇ ਵਾਂਗੂ ਬਹੁਤਾ ਨਾ ਬੋਲ ਆਪਦਾ ਕੰਮ ਕਰ ਜਾ ਕੇ ਲਾ ਕੰਮ ਤਾਂ ਕਰਦੇ ਹੀ ਰਹਿੰਦੇ ਆ ਤੇਰੇ ਕਰਕੇ ਹੀ ਤਾਂ ਹੱਡ ਬਣਾਈ ਦੇ ਨੇ ਇੱਥੇ ਹਵੇਲੀ 'ਚ ਮੇਰੇ ਕਰਕੇ ਅੱਛਾ ਸੌਂ ਖਾ ਲਾ ਸੌਂ ਗਾਜਰਾਂ ਦੀ ਚੰਗਾ ਸੌਂ ਤੇਰੀ ਸੱਚ ਹਾਂ ਦਿੱਤੂਆ ਪੀਤੋ ਦਿੱਤਸਿਆ ਪੀਤੀਏ ਮਾਂ ਦਿਆ ਦਿੱਤੂਆ ਐ ਬੁਲਾਇਆ ਕਰ ਮਿੱਠਿਆ ਬਖਾਣਿਆ ਮਿਸ਼ਰੀ ਦਿਆ ਕੂਜਿਆ ਹੈ ਬੁਲਾਇਆ ਕਰਾਂ ਜੋ ਮੈਂ ਆਖੂੰਗੀ ਕਰੇਗਾ ਨਾ ਓਏ ਕਹਿ ਕੇ ਦਾ ਦੇਖ ਜਿੰਦ ਵਾਰ ਦੂੰ ਮੈਨੂੰ ਤਾਂ ਇੱਕ ਭੂਤ ਚਿੰਬੜ ਗਿਆ ਕਿਉਂ ਲਾ ਸਕਦਾ ਹੈ ਮਾਖ ਪੀਤੀਏ ਮੈਨੂੰ ਵੀ ਇੱਕ ਚੜੇਲ ਨੇ ਬੜਾ ਤੰਗ ਕੀਤਾ ਆਪਾਂ ਐ ਕਰਦੇ ਆਂ ਅੱਧੀ ਰਾਤ ਵੇਲੇ ਭੂਤ ਤੇ ਚੜੇਲ ਦੋਹਾਂ ਨੂੰ ਮਸਾਣਾ 'ਚ ਮਿਲਾ ਦਿੰਦੇ ਆਂ ਹੈਂ ਦੋਵੇਂ ਖੁਸ਼ ਕਿਉਂ ਮਿਲ ਗਈਆਂ ਨਾ ਗੁੰਡੀਆਂ ਜਾ ਫਿਰ ਛੱਪੜ 'ਚ ਮੂੰਹ ਧੋਇਆ ਅੱਖਾਂ 'ਚ ਸੁਰਮਾ ਸਰਮਾ ਪਾ ਕੇ ਰੱਖੀ ਮੈਂ ਹੁਣੇ ਆਈ ਤੂੰ ਵੀ ਬਟਣਾ ਮੰਨ ਲੈ ਫਿਰ ਮੈਂ ਕਰਦਾ ਸਰਦਾਰਨੀ ਜੀ ਨਾਲ ਗੱਲ ਕੁੜੇ ਜੈਨਾ ਗੁਲਾਬੋ ਕਾਕੇ ਦੀ ਖਬਰ ਸੁਣ ਕੇ ਹੁਣ ਤੱਕ ਨਹੀਂ ਆਈ ਚੜ ਹਰੀ ਰਹੇ ਹਵੇਲੀ ਨੂੰ ਭਾਗ ਲੱਗਣ ਮਹਾਰਾਜ ਤੈਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਦੁੱਧੀ ਨਾਵੇਂ ਪੁੱਤੀ ਫਣੇ ਮੈਂ ਕਿਹਾ ਸਤਿ ਸ੍ਰੀ ਅਕਾਲ ਸਰਦਾਰਨੀ ਜੀ ਚੰਗਾ ਕੀਤਾ ਗੁਲਾਬੋ ਤੂੰ ਆ ਗਈ ਤੇਰੀ ਉਮਰ ਬੜੀ ਲੰਮੀ ਹੈ ਹੁਣੇ ਮੈਂ ਤੇਰੇ ਵੱਲ ਸੁਨੇਹਾ ਭੇਜਣ ਲੱਗੀ ਸੀ ਲੈ ਸੌ ਧਰਾ ਲੈ ਮੈਂ ਇੱਥੋਂ ਤਾਂ ਮਹਾਰਾਜ ਦੀ ਸਰਦਾਰਨੀ ਜੀ ਕਾਕੇ ਦੀ ਖਬਰ ਸੁਣ ਕੇ ਮੈਂ ਤਾਂ ਬਰੋਲੇ ਵਾਂਗੂ ਉੱਡੀ ਆਈ ਸੁੱਖ ਨਾਲ 15 ਸਾਲ ਬਾਅਦ ਮੇਰਾ ਲਾਲ ਆ ਰਿਹਾ ਹੈ ਇਹ ਹਵੇਲੀ ਜਗਮਾ ਕਰ ਉੱਠੇਗੀ ਆਹੋ ਪਰਮਾਣੀ ਐਵੇਂ ਤਾਂ ਨਹੀਂ ਰੋਂਦਾ ਜਗ ਪੁੱਤਾਂ ਨੂੰ ਲੈ ਮੇਰੀ ਵਧਾਈ ਲੈ ਲੈ ਤੂੰ ਵੀ ਵਧੇ ਗੁਲਾਬੋ ਜੈਨਾ ਆ ਸਾਰੇ ਜੋੜੇ ਅੰਦਰ ਲੈ ਜਾ ਲੈ ਗੁਲਾਬੋ ਰਹਿਣ ਦੇ ਪਰਮਾਣੀ ਮੈਨੂੰ ਤਾਂ ਉਹੀ ਬਲਾ ਖੁਸ਼ੀਆਂ ਚੜ ਗਈਆਂ ਤੀ ਆ ਜਾਇ ਖਾਣੇ ਕੱਪੜੇ ਲੱਤੇ ਦਾ ਕੀ ਆ ਕੁੜੇ ਕੋਈ ਨਹੀਂ ਇਹ ਤਾਂ ਮਾੜਾ ਜਿਹਾ ਸ਼ਗਨ ਹੈ ਸਾਡੇ ਘਰ ਅੰਦਰ ਰਿਵਾਜ ਜੋ ਹੋਏ ਲੈ ਜਿਵੇਂ ਤੂੰ ਰਾਜੀ ਸਰਦਾਰਨੀ ਨਾ ਗੁੱਸਾ ਨਾ ਕਰੀ ਸਰਦਾਰਨੀ ਕਾਕਾ ਕੱਲਾ ਹੀ ਆ ਰਿਹਾ ਕਿ ਨਾਲ ਕੋਈ ਮੇਰਾ ਲਾਲ ਇਹੋ ਜਿਹਾ ਨਹੀਂ ਹੈ ਗੁਲਾਬੋ ਉਹ ਮੈਥੋਂ ਪੁੱਛੇ ਬਗੈਰ ਕੋਈ ਗੱਲ ਨਹੀਂ ਕਰਦਾ ਇਹ ਕਾਰਜ ਤਾਂ ਮੈਂ ਆਪਣੇ ਹੱਥੀ ਕਰੂੰ ਆ ਤਾਂ ਬਾਹਲਾ ਹੀ ਚੰਗਾ ਹੋਇਆ ਸਰਦਾਰਨੀ ਜੀ ਨਾ ਚੰਗਾ ਤਾਂ ਨਹੀਂ ਲੱਗਦਾ ਪਰ ਚੰਦਰਾ ਪੁੱਛੇ ਬਿਨਾਂ ਰਿਹਾ ਵੀ ਨਹੀਂ ਜਾਂਦਾ ਭਲਾ ਸਾਖ ਦੀ ਗੱਲ ਤੋਰੀ ਹੈ ਕਿਤੇ ਲੱਗਦੇ ਉੱਥੇ ਇਹ ਕਾਰਜ ਵੀ ਪੂਰਾ ਹੋ ਜੇ ਇਹ ਕਾਰਜ ਤਾਂ ਪੂਰਾ ਹੋਇਆ ਹੀ ਸਮਝ ਗੁਲਾਬੋ ਮੈਂ ਵਕੀਲਾਂ ਦੀ ਰੂਪਾਰਨ ਰਾਜ ਦੇ ਵਿਆਹ ਦੀ ਗੱਲ ਤੋਰੀ ਹੋਈ ਹੈ ਪੜ੍ਹੀ ਲਿਖੀ ਸੋਹਣੀ ਸੁਨੱਖੀ ਖਾਨਦਾਨੀ ਕੁੜੀ ਹੈ ਉਹ ਤਾਇਆ ਮੈਂ ਘਰ ਹੀ ਆ ਓਏ ਆ ਜਾ ਮੱਲਾ ਮੈਂ ਕਿਹੜਾ ਘੋੜੇ ਚੜ੍ਹਨਾ ਹੈ ਵੇ ਕਿਹਨੂੰ ਚੜਾਉਣਾ ਘੋੜੇ ਤੇ ਆਪੜੀ ਘਰੇ ਫਿਰ ਜਾ ਵੱਡੀ ਦੇ ਆਪ ਤਾਂ ਕਦੇ ਗਧੀ ਤੇ ਨਹੀਂ ਚੜਿਆ ਵੇ ਡੁੱਚਣਾ ਕੀ ਗੱਲਾਂ ਕਰਦਾ ਹੈ ਨਾ ਅਕਲ ਨਾ ਮੌਤ ਚੱਲ ਤੂੰ ਹੀ ਬੰਬੂ ਕਾਟਾਂ ਤੇ ਸਹੀ ਵੱਡੀ ਸਰਦਾਰਨੀ ਵੇ ਸਰਦਾਰਨੀ ਬਣ ਕੇ ਦਿਖਾਉਂ ਦਮ ਰੱਖ ਘਰੇ ਹੀ ਰਹੀ ਮੈਂ ਚੱਲੀ ਆ ਹਵੇਲੀ ਵਾਲਿਆਂ ਦਾ ਸੱਦਾ ਦੇਣ ਜਾ ਐਵੇਂ ਕੌਲੇ ਕੱਛਣ ਨਾ ਤੁਰ ਪਈ ਨੀ ਕਰੇ ਕੇ ਮੋਹਰਾਂ ਦੱਬੀਆਂ ਨੇ ਸਾਰਾ ਦਿਨ ਹਲ ਹਲ ਕਰਦੀ ਫਿਰੀ ਜਾਊ ਜਾ ਬਗ ਜਾ ਆ ਜਾ ਓਏ ਓਏ ਆ ਤਾਂ ਜਾਉਂ ਬੁੜੀ ਮੁੜ ਕੇ ਤਾਂ ਨਹੀਂ ਆਜੂ ਫਿਰ ਓਏ ਹੁਣ ਨਹੀਂ ਆਉਂਦੀ ਤੂੰ ਸੁਣਾ ਹਵੇਲੀ ਵਾਲਿਆਂ ਦੀ ਖਬਰ ਸਾਰ ਓਏ ਹਵੇਲੀ ਦੀ ਤਾਂ ਤਾਇਆ ਬਹਿ ਜਾ ਕਰਾਈ ਪਈ ਐ ਓਏ ਕੰਮ ਦੀ ਗੱਲ ਕਰ ਕੋੜਿਆ ਤੈਨੂੰ ਵੀ ਕੁਛ ਮਿਲਿਆ ਮਖਮੱਲਾ ਕੁੱਟ ਲਵਾਵੇਂਗਾ ਅੰਗਰੇਜ਼ੀ ਚ ਕਾਟ ਦੀ ਕੇਰਾਂ ਪੀਤੀ ਤੀ ਮਲਟਰੀ ਚ ਬੜੇ ਸਾਹਿਬ ਦੇ ਮੁੰਡੇ ਦੇ ਵਿਆਹ ਤੇ ਹੁਣ ਤਾਂ ਸਾਲੀ ਝਿਲਮੀ ਨਹੀਂ ਖੜਾ ਛੱਡਦੀ ਓਏ ਝਿਲਮ ਨੂੰ ਤੂੰ ਛੱਡ ਤਾਇਆ ਮੇਰੀਆਂ ਤਾਂ ਪਹਿਲਾਂ ਹੀ ਤੂੰ ਲਾਵਾਂ ਕਰਾ ਦੇ ਪੀਤੋ ਹੁਣ 20ਵੇਂ ਚ ਹੈ
ਨਾਲੇ ਵੱਡੇ ਬੰਦਿਆਂ ਦਾ ਤਬਾਰ ਨਹੀਂ ਹੁੰਦਾ। ਕੱਲ ਨੂੰ ਚਾਣਚੱਕ ਕੋਈ ਕਾਰਾ ਹੋ ਗਿਆ ਤਾਂ ਕਿਹਦੀ ਮਾਂ ਨੂੰ ਮਾਸੀ ਕਹਾਂਗੇ? ਓਏ ਘਰਬਾਣਾ ਚੋਬਰਾ, ਤੂੰ ਕਮਾਊ ਮੁੰਡਾ, ਨਾਲੇ ਤੇਰੇ ਚ ਕਿਹੜਾ ਕੋਈ ਕਾਜ ਹੈ? ਭਲਾ ਸੋਚ, ਕਦੇ ਮੋਰੀ ਦੇ ਅੱਠ ਚੁਬਾਰੇ ਲੱਗੀ ਆ? ਤੂੰ ਬਚਣਾ ਤੇ ਕਾਇਮ ਰਹੇ ਤਾਇਆ, ਫੇਰ ਮੈਨੂੰ ਕਾਹਦਾ ਫਿਕਰ ਹੈ? ਓਏ ਹੈ ਕੁਛ, ਆ ਚਿਲਮ ਮੂੰਹ ਢੱਡੀ ਖੜੀ ਹੈ, ਨਾਲੇ ਪਿਲਸਣੇ ਹਲੇ ਆਈ, ਤੇਰੀ ਮਾਸੀ ਅੱਡ ਢੀਟਣੇ ਮਾਰਦੀ ਹੈ, ਤੂੰ ਸਹੁਰੇ ਹਵੇਲੀ ਦੇ ਕੰਮ ਚ ਹੀ ਬੜਿਆ ਰਹਿਣ। ਹਾਂ ਮੈਂ ਰਿਓੜੀਆਂ ਦੀ ਕਲੱਪ ਲਿਆਇਆ ਸੀ ਤੇਰੇ ਲਈ, ਆ ਲੈ ਫੜ। ਉਹ ਕੱਲੀ ਹੋਵੇ ਨਾ ਬਣਾ ਦੇ ਵਿੱਚ ਟਾਲੀ, ਤੇ ਕੱਲਾ ਰੱਬਾ ਕੋਈ ਨਾ ਹੋਵੇ। ਓਏ ਖੁਸ਼ੀਆ, ਓ ਬਈ ਜੀਤਿਆ, ਉਹ ਗੱਲ ਸੁਣ ਮੜੀ ਯਾਰ। ਹਾਂ ਬਈ ਕੀ ਗੱਲ ਹੈ ਦੱਸ। ਉਹ ਸੁਣ ਵੀ, ਚਾਰ ਕੁ ਦਿਨ ਮੇਰੀਆਂ ਬੱਕਰੀਆਂ ਸੰਭਾਲੀਆਂ ਪੈਣਗੀਆਂ ਯਾਰ। ਕਿਉਂ ਕੁਬਿਆ, ਤੈਂ ਸਹੁਰੇ ਜਾਣਾ? ਉਹ ਸਹੁਰੇ ਦਾ ਮੇਰੇ ਪਿਓ ਦੇ ਪਤਾ ਨੀ ਕਿੱਥੇ ਸੀ, ਉਹ ਵੀ ਪਤਾ ਨੀ ਕਿੱਥੋਂ ਲੈ ਕੇ ਆਇਆ ਸੀ ਯਾਰ। ਲਿਆਇਆ ਕੀ ਤੀ? ਮੁੱਲ ਲਿਆਇਆ ਸੀ, ਭਲਾ ਸਾਰੇ ਪਿੰਡ ਨੂੰ ਪਤਾ ਨੀਗਾ? ਉਹ ਤੈਨੂੰ ਭੌਂਕਣ ਦੀ ਖਾਸ ਲੋੜ ਹੈ, ਐਵੇਂ ਸਾਰੇ ਟੱਬਰ ਨੂੰ ਫਰੋਲ ਕੇ ਬਹਿ ਗਿਆ, ਜਾਣ ਕੇ ਮੈਂ ਕੀ ਗੱਲ ਕਰੀ ਜਾਂਦਾ, ਤੂੰ ਕਿੱਧਰ ਤੁਰ ਜਾਂਦਾ? ਉਹ ਮੇਰੇ ਯਾਰ ਕੁਛ ਦੱਸੇਗਾ ਵੀ? ਜਾਣ ਕੇ ਗੱਲ ਇਹ ਹੈ ਯਾਰ, ਮੇਰਾ ਲੰਗੋਟੀਆ ਯਾਰ ਆ ਰਿਹਾ ਕੈਨੇਡਾ ਤੋਂ, ਅਸੀਂ ਇਕੱਠੇ ਕੁੱਤੀ ਪਾ ਖੇਡਦੇ ਰਹੇ ਹਾਂ, ਤੇ ਮੈਂ 4-5 ਦਿਨ ਉਹਦੇ ਨਾਲ ਰਹੂੰਗਾ ਜਾਣ ਕੇ। ਤੇ ਉਹ ਤੈਨੂੰ ਪਛਾਣ ਵੀ ਲਊਗਾ ਹੁਣ? ਉਹਦੀ ਕੁੰਡੀ ਮੈਨੂੰ ਪਤਾ ਹੈ, ਜਦੋਂ ਮੈਂ ਕਿੱਕਰ ਵਾਲੀ ਗੱਲ ਯਾਦ ਕਰਾਈ ਜਿੱਥੇ ਉਹ 2 ਘੰਟੇ ਲਮਕਦਾ ਰਿਹਾ ਸੀ ਤੇ ਮੈਂ ਬਚਾਇਆ ਸੀ, ਉਹ ਕੀ ਉਹਦਾ ਪਿਓ ਵੀ ਯਾਦ ਰੱਖੂਗਾ ਮੈਂ ਦੱਸਾਂ? ਕੁਬਿਆ, ਉਹ ਕੁਬਿਆ, ਤੈਨੂੰ ਸਦਾ ਨੇ ਬੁਲਾ ਹਵੇਲੀ 'ਚ। ਹਾਂ ਦੇਖ ਲੈ, ਉਹੀ ਗੱਲ ਹੋਈ ਬਈ, ਤੁਸੀਂ ਐਂ ਕਰਿਓ ਮੇਰੀਆਂ ਭੇਡਾਂ ਦੀ ਨਿਗਾਹ ਰੱਖਿਓ, ਕਿਤੇ ਕੋਈ ਮੁੰਨ ਕੇ ਨਾ ਲੈ ਜੇ ਤੇ ਮੈਂ ਚੱਲਿਆ ਬੜਾ ਪਿੱਛਾ। ਸਰਦਾਰਨੀ ਜੀ, ਸਰਦਾਰਨੀ ਜੀ, ਇਹ ਹਵੇਲੀ ਕਾਹਦੀ ਆ? ਬਠਿੰਡੇ ਵਾਲਾ ਕਿਲਾ, ਕੋਈ ਦੀਂਦਾ ਹੀ ਨਹੀਂ। ਵੇ ਕੁਬਿਆ, ਮੈਂ ਇੱਥੇ ਆ, ਅੱਖਾਂ ਨੇ ਕਿ ਕਾਲ ਡੋਡੇ ਦੀਦਾ ਨਹੀਂ, ਗੱਲ ਸੁਣ। ਉਹ ਬਸ ਜਾਣੇ ਕੇ ਸੁਣ ਗਿਆ, ਮੈਂ ਤਾਂ ਆਵਾਂਗੇ, ਤੂੰ ਠਾ ਆਏਂਗੀ? ਯਵਲੀਆਂ ਨਾ ਮਾਰ, ਛੇਤੀ ਆ ਕੇ ਗੱਲ ਸੁਣ। ਜਾਣੇ ਕੇ ਮੈਨੂੰ ਹੀ ਆਉਣਾ ਪਊਗਾ। ਹਾਂ ਦੱਸ ਕੀ ਗੱਲ ਹੈ? ਸਰਦਾਰਨੀ ਜੀ ਨੇ ਆਖਿਆ ਛੋਟੇ ਸਰਦਾਰ ਹੋਰਾਂ ਨੂੰ ਹਵਾਈ ਜਹਾਜ਼ ਤੋਂ ਲਾਉਣ ਤੂੰ ਹੀ ਜਾਣਾ। ਸਰਦਾਰਨੀ ਨੇ ਬੰਦੇ ਨੂੰ ਦੇਖ ਕੇ ਕੰਮ ਕਿਹਾ ਮੈਂ ਦੱਸਾਂ? ਪਰ ਮੇਰੇ ਕਨੀ ਦੇਖ, ਮੈਂ ਜਾਵਾਂ ਕਿਵੇਂ? ਕਿਉਂ, ਤੈਨੂੰ ਗੁਹਾ ਲੱਗਿਆ? ਓਏ ਗੱਲ ਤਾਂ ਕੰਮ ਦੀ ਕਰਿਆ ਕਰ, ਮੇਰਾ ਮਤਲਬ ਹੈ ਮੇਰੇ ਕੋਲ ਨਾ ਚੱਜ ਦਾ ਝੱਗਾ, ਨਾ ਬੂਟ, ਨਾ ਗੂਟ, ਇਹ ਕੋਈ ਕੋਟਕਪੁਰੀ ਦਾ ਬੱਸ ਅੱਡਾ ਤਾਂ ਨਹੀਂ, ਜਹਾਜ਼ਾਂ ਦਾ ਅੱਡਾ ਹੈ। ਜੇ ਕਿਸੇ ਮੇਮ ਨਾਲ ਗਿਟਮਿਟ ਕਰਨੀ ਪੈ ਜੇ ਤਾਂ ਬੰਦੇ ਦੀ ਪ੍ਰਦੂਸ਼ਣ ਤਾਂ ਚਾਹੀਦੀ ਹੈ। ਕਾਣੀ ਗਧੀ ਨੇ ਤੇ ਤੇਰੇ ਵੱਲ ਕਦੀ ਵੇਖਿਆ ਨਹੀਂ, ਸੁਪਨੇ ਲੈਂਦਾ ਮੇਮਾਂ ਦੇ। ਉਹ ਜਾਣ ਕੇ ਜੇ ਤੇਰੇ ਨਾਲ ਜਾਣ ਦਾ ਇੰਤਜ਼ਾਮ ਹੋ ਜਾਂਦਾ ਤਾਂ ਸਵਾਦ ਆ ਜਾਂਦਾ। ਪਕਾਈ ਨਾ ਮਾਰ, ਡਰਾਈਵਰ ਚਾਚੂ ਨਾਲ ਲੈ ਜਾ। ਓਹੋ, ਕਿਹੜੇ ਖੱਖਰ ਖਾਧੇ ਨੂੰ ਮੇਰੇ ਨਾਲ ਮੜ ਗਈ, ਉਹ ਤਾਂ ਸਾਰੇ ਦਾ ਖੌਂ ਖੌਂ ਕਰਦਾ ਜਾਊਗਾ, ਆਪ ਤਾਂ ਹੁਕਮ ਸੁਣਾ ਕੇ ਚਲੀ ਗਈ। ਤੇ ਹੁਣ ਮੈਂ ਬੜਾ ਤਿਆਰ ਹੁੰਦਾ, ਕੱਪੜੇ ਦੇਖ ਲਾ ਪਹਿਲਾਂ, ਕੱਪੜੇ ਪਾ ਕੇ ਦੇਖ ਲਈ। ਖੋਲ ਯਾਰ, ਕਿੱਥੇ ਪਸਾ ਕੇ ਰੱਖਤਾ, ਫੇਰ ਲਾਦੀ, ਮੈਂ ਕਹਾਂ ਜੇ ਬੰਦੇ ਨੂੰ ਫੜਨਾ, ਖੋਲ ਯਾਰ। ਤੇਲ ਚੋ ਕੋਈ ਗੱਲ ਨੀ ਪੁੱਤ, ਤੇਲ ਡੁੱਲਣਾ ਚੰਗਾ ਹੁੰਦਾ ਹੈ, ਚੱਲ ਚੱਲੀ। ਚੱਲ ਮਾਂ, ਸਗਨ ਸੁੱਖ ਨਾਲ ਵਧੀਆ ਹੋਇਆ, ਤੂੰ ਇੱਥੇ ਖੜੀ ਕੀ ਕਰਦੀ ਹੈ? ਚਾਹ ਮਗਰੇ ਅਖੇ ਵਕਤੋਂ ਖੁੰਜੀ ਡੋਮਣੀ ਕਾਵੇ ਆਲ ਪਤਾਲ। ਉਹ ਠਹਿਰ ਜੋ ਯਾਰ, ਕਦੇ ਬੰਦਾ ਨਹੀਂ ਦੇਖਿਆ ਮੈਂ ਦੱਸਾਂ,
ਤੁਹਾਡੇ ਧੱਕਿਆਂ ਦੇ ਨਾਲ ਉਹਨਾਂ ਦੀਆਂ ਪਿਆਰ ਦੀਆਂ ਗੱਲਾਂ ਠਾਂ ਤਾਂ ਹੋ ਜਾਣਗੀਆਂ ਮੈਂ ਦੱਸਾਂ ਤੇ ਸੁਣ ਮੈਂ ਦੱਸ ਦਿਆਂ ਜਦੋਂ ਜਹਾਜ਼ ਆ ਰਿਹਾ ਸੀ ਨਾ ਤੇ ਜਹਾਜ਼ ਦੀ ਮੈਂ ਕੂੰ ਕੂੰ ਸੁਣੀ ਤੇ ਫਿਰ ਬਾਈ ਮੈਂ ਕੰਨ ਚੱਕ ਲਏ ਤੇ ਬਾਅਦ ਕੰਨ ਚੱਕਣ ਦੀ ਦੇਰ ਸੀ ਨਾਲ ਦੀ ਨਾਲ ਜਹਾਜ਼ ਠਾਂ ਆ ਗਿਆ ਤੇ ਮੈਂ ਪਹਿਲੇ ਵਾਰੀ ਬੋਝ ਲਿਆ ਮੈਂ ਕਿਹਾ ਆ ਜਾਓ ਤੇ ਫਿਰ ਕਾਹਦੇ ਕਰਕੇ ਅਸੀਂ ਫੂੰ ਫੂੰ ਕਰਦੇ ਤੁਰੇ ਆਏ ਤੇ ਫਿਰ ਗਾਂ ਗੱਡੀ ਪਾਸ ਮਾਰ ਜਾਣੀ ਸੀ ਉਹ ਟਰੱਕ ਕਿਹੜਾ ਆਸਾ ਪਾਸਾ ਦੇਖਦੇ ਆ ਇਹਨਾਂ ਨੂੰ ਐ ਨਹੀਂ ਪਤਾ ਵੀ ਬੰਦਾ ਕਿਹੜੇ ਤੋਂ ਆ ਰਿਹਾ ਯਾਰ ਬਹੁਤ ਬੋਲਦਾ ਹੈ ਮਾਂ Oh, my sweet mama. You know how I missed you? Teri kinni yaad aandi si? Sachi putt. Ki, teri akhan jathru? Kuch nahi beta. Tere aun di khushi vich main ta apni sudh buddhi kho baithi. Kyun? Aaja putt. Baba ji nu matha teko. Baba ji, give me strength. Hun meri maa nu kaho, roya na kare. Aaja beta. ਆਜਾ ਪੁੱਤ ਇੱਥੇ ਵੀ ਮੱਥਾ ਟੇਕੋ ਮਾਮਾ ਤੂੰ ਮੈਨੂੰ ਏਅਰਪੋਰਟ ਲੈਣ ਕਿਉਂ ਨਹੀਂ ਆਈ ਕੱਲੀ ਸੀ ਨਾ ਪੁੱਤ ਹਵੇਲੀ 'ਚ ਤੇਰੇ ਸ਼ਗਨ ਵੀ ਤਾਂ ਬਣਾਉਣੇ ਸੀ ਮਾਮਾ ਕਮ ਆਨ ਆ ਹੁਣ ਤਾਂ ਮੈਂ ਆ ਗਿਆ ਨਾ ਨਾ ਚਿਹਰਾ ਚਿਹਰਾ ਪੁੱਠਾ ਸਿੱਧਾ ਨਾ ਬੋਲੀ ਸੁਣੋ ਦਾਦਾ ਲੋਕੋ ਇਹਨਾਂ ਦੀਆਂ ਖਰਾਬ ਬੇਲ ਵਧਾਵੇ ਮੋਤੀਆਂ ਵਾਲੇ ਪਾਗਾਂ ਵਾਲੇ ਨੰਬਰਦਾਰ ਗੱਲ ਸੁਣੋ ਮਾਮ ਦੀਨਾ ਮੈਂ ਸੁਣਿਆ ਮੁੰਡਾ ਤੇਰੇ ਘਰੇ ਵੀ ਜੰਮਿਆ ਮੁੰਡਾ ਆਹੋ ਲੈ ਕਾ ਸਾਡੇ ਗਰੀਬਾਂ ਦੇ ਕੀ ਜੰਮਣੇ ਜੰਮਣ ਲੱਗੇ ਅਸੀਂ ਜੰਮਣ ਲੱਗੇ ਸੋਚੀਏ ਜੰਮੇ ਕਿ ਨਾ ਜੰਮੇ ਦਾਦਾ ਲੋਕੋ ਇਹਨਾਂ ਦੀਆਂ ਰੱਖਾਂ ਦਾ ਬੇਲ ਵਧਾਵੇ ਮੋਤੀਆਂ ਵਾਲੇ ਭਾਗਾਂ ਵਾਲੇ ਲੰਬੜਦਾਰ ਅਮੀਰ ਜਾਣਾ ਮਾਮ ਦੀ ਨਾ ਫਿਰ ਕਿਵੇਂ ਜੰਮੇ ਬਾਈ ਅਮੀਰ ਜੇ ਤਾਂ ਅਸੀਂ ਜੰਮਣ ਲੱਗੇ ਅਸੀਂ ਜੰਮਣ ਲੱਗੇ ਉਹਦਾ ਮਹੀਨਾ ਤੂੜੀ ਵਾਲਾ ਅੰਦਰ ਬਹੁਤ ਪਵੇ ਪਾਲਾ ਬਹੁਤ ਪਵੇ ਰਜਾਈ ਚੋਂ ਨਿਕਲਣ ਨੂੰ ਜੀਣਾ ਕਰੇ ਰਜਾਈ ਚੋਂ ਨਿਕਲਣ ਨੂੰ ਜੀਣਾ ਕਰੇ ਉਹ ਸਾਡੇ ਜੰਮਣ ਨੂੰ ਜੀਣਾ ਕਰੇ ਉਹ ਮੈਨੂੰ ਸੱਦਾ ਭੇਜ ਦਿੰਦੇ ਮੈਂ ਗਿੱਠੀ ਚਲਵਾ ਦਿੰਦਾ ਕਰਦਾ
मैं क्या देख भाई देख, तू देखता जा। मेरा भी जी करता पर की करा, कुड़ियां का मामला डर लगता है। सोना मैंने चुपदिया ने लद्दा ही कितों दा कसाई चल पीतो जड़ाई पीतो ने ता नच के तारत हलाती राजे ने कुड़ी तो आंख नहीं चक्की नी छड़ दे सपने लेने किथे राजा भोज किथे गंगू तेली ओए आजा जा मला लंगे हैं ओए सलाम दी की गल है पूछ रहे रहने मला ओए किधरे कुछ पीतो नाल ता नहीं पीतो दा है टेका लगदा है पाल दी पलोसी माय मर गई केड़े तरलियां नाल मैं उस नु सरदार नहीं दी हवेली च रखाया ए आ गया पक्की पकाई फसल वढण सुन लिया ताया दिखाती अपनी करतूत मेरा मत्था ता पहले ही ठणकदा सी मुंह संभाल वे चड्डूआ सुपने लैंदा पीतो दे पिपली दे पत्तर की कुड़ी मैं तैनू रिछणू किवें दे देया दलिए
जे पीतो मैनू ना मिली मैं ता पट दूं तूड़ा। ओए होए चलिया इश्क दियां बाजियां बड़कां नाल ही जीतियां जांदियां, तीवी दा दिल जित के गल बनदी है, नहीं ता तर्क च मिर्जे वांगू जंड ते टंगे रह जांदे ने। ओए मैं कल्लां दा मिर्जा नहीं जिहड़ा साहिबां दे पट ते सिर धर के सुत्ता रहू, मैं ता पहरा देऊं जान तली ते धर के। सुन लै सौदी इक, पीतो मेरी है, मैं आपदी नूं बेचां वड्डा रखां टुकां जो मर्जी करां, मैं मर पावे जावा पर कुड़ी आल किसे नूं झाकण नहीं दिंदी। सुन लै पुड़िए तू भी, मैं भी आपदे प्यो दा जणा नहीं, जे पीतो दा टोला इत्थों ना चुक्या देखू कड़ा माई दा लाल मैनूं रोकू। आ देख ਆ ਕੋਟ ਤੇਰੇ ਲਈ। ਹਾਂ ਕੀ ਗੱਲ ਹੈ ਮਾਂ, ਤੂੰ ਇਹਨੂੰ ਪਾ ਕੇ ਤੇ ਬਿਲਕੁਲ ਮਲਕਾ ਵਿਕਟੋਰੀਆ ਲੱਗੇਗੀ। ਇਹ ਘੜੀ ਮਾਂ ਤਾਏ ਨਾਰੇ ਵਾਸਤੇ, ਤੂੰ ਉਹਨੂੰ ਦੇ ਦੇ। ਹਾਂ ਤੇ ਜਰਸੀ ਕਿਹਦੇ ਵਾਸਤੇ? ਹਾਂ ਰੂਲੀਏ ਵਾਸਤੇ। ਜੋ ਜੋ ਬੰਦਾ ਹੋ ਜਾ ਕਪੜਾ। ਮਾਂ ਨੀ ਸੋਹਣੀ ਜਰਸੀ, ਤੂੰ ਐਵੇਂ ਨਾ ਵਿਚਾਰੇ ਨੂੰ ਕਿਆ ਕਰਾਂ ਤੇ ਸਕਰਟ ਇਹ ਕਿਹਦੇ ਲਈ ਹੈ? ਆਪਣੇ ਘਰ 'ਚ ਤਾਂ ਕੋਈ ਕੁੜੀ ਨਹੀਂ। ਬਲਾਊਜ਼ ਪਿੰਚੀ ਤੇਰੀ ਜਿਹੜੀ ਕੁੜੀ ਸੁਣੀ ਲੱਗੇ ਨਾ, ਤੂੰ ਨੂੰ ਦੇ ਦੇ। ਅੱਛਾ ਬੀਬੀ ਜੀ ਚਾਹ। ਹਾਂਜੀ ਬੀਬੀ ਜੀ, ਜੇ ਟਾਹਾਂ ਪੀਓਗੇ ਕਿ ਤਾਹਾਂ? ਮੈਂ ਟਾਹਾਂ ਠਾਹਾਂ ਕੀ ਕਰਦੀ? ਕੁਝ ਨਹੀਂ ਬੇਟਾ, ਤੂੰ ਰੱਖ ਦੇ ਨਾ ਇੱਥੇ। ਰੱਖ ਦੇ ਠੀਕ ਹੈ ਠੀਕ ਹੈ। ਮਾਂ ਹੀ ਨੂੰ ਪੁੱਛ ਕਿਹੜੇ ਵੇਲੇ ਦੀ ਚਾਹ ਲਿਆਈਏ, ਸਵੇਰੇ ਦੀ ਲਿਆਈਏ ਤੇ ਮੈਂ ਬਿਸਤਰੇ 'ਚ ਜਾ ਕੇ ਪੀਆਂ, ਅਗਰ ਨਾਸ਼ਤੇ ਦੀ ਲਿਆਈਏ। ਤੈਨੂੰ ਕਮਰੇ 'ਚ ਸੁੱਤਾ ਦੇਖ ਕੇ ਪਿਛਲੇ ਪੈਰੀ ਮੁੜ ਗਈ। ਅੱਛਾ ਹੁਣ ਤਾਂ ਤੂੰ ਅਗਲੇ ਹੀ ਪੈਰੋਂ ਆਈ ਹੈ ਨਾ, ਛੁੱਟ ਕਰਦਾ ਵਿਚਾਰੀ ਨੂੰ। ਮਾਂ ਹੀ ਕਰੀ ਜਾਂਦੀ ਹੈ, ਦੋ ਕੱਪ ਲਿਆਈਏ, ਤਿੰਨ ਬੰਦੇ ਦੋ ਕੱਪਾਂ ਚਾਹ ਕਿਵੇਂ ਪੀਣਗੇ? ਜੀ ਤੁਸੀਂ ਦੋ ਹੀ ਤੇ ਹੋ। ਹਾਂ ਤੇ ਤੂੰ ਕੌਣ ਹੈ? ਪੀਤੋ ਇਹ ਤੋ। ਹਾਂਜੀ ਤੂੰ ਚਾਹ ਪੀਤੀ? ਸੌ ਗੁਰੂ ਦੀ, ਮੈਂ ਤਾਂ ਨਹੀਂ ਪੀਤੀ। ਸੌ ਗੁਰੂ ਦੀ, ਅੱਜ ਤੋਂ ਬਾਅਦ ਅਸੀਂ ਸਾਰੇ ਇਕੱਠੇ ਬਹਿ ਕੇ ਚਾਹ ਪੀਵਾਂਗੇ। ਰਾਜਾ ਕਿਉਂ ਮਾਂ, ਮੈਂ ਚੰਗਾ ਨਹੀਂ ਕਿਹਾ? ਨਹੀਂ ਨਹੀਂ, ਚੰਗਾ ਨਾ ਲੱਗਣ ਵਾਲੀ ਤਾਂ ਕੋਈ ਗੱਲ ਨਹੀਂ, ਪਰ ਜੇ ਕੋਈ ਦੇਖੇਗਾ ਤਾਂ ਸੌ ਸੌ ਗੱਲਾਂ ਕਰੇਗਾ। ਚੰਗਾ ਹੈ ਨਾ, ਹਿੰਗ ਲੱਗੇ ਨਾ, ਫਟਕੜੀ, ਮੁਫਤ ਦੀ ਪਬਲਿਸਿਟੀ, ਉਹ ਜ਼ਮਾਨਾ ਕਿੱਥੇ ਦਾ ਕਿੱਥੇ ਪਹੁੰਚ ਗਿਆ। ਤੂੰ ਐਵੇਂ ਹੀ ਨਾ ਛੋਟੀਆਂ ਮੋਟੀਆਂ ਫਿਕਰਾਂ ਕਰਿਆ ਕਰ, ਦੇਖ ਬਾਹਰ ਦੇ ਮੁਲਕਾਂ ਜਾ ਕੇ ਦੇਖ। ਚੱਲ ਛੱਡ ਪਰਾਂ, ਤੂੰ ਸਾਰੀਆਂ ਚਿੰਤਾਵਾਂ ਛੱਡ ਕੇ ਆ ਚਾਹ ਪੀ ਤੇ ਐ ਲਓ ਜੀ। ਹਾਂਜੀ ਜੀ ਪੀਓ। ਮੈਂ ਨਹੀਂ ਪੀਣੀ ਜੀ। ਨਾ ਓ ਅੱਛਾ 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 ਅੱਛਾ, ਕੋਣੀ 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 ਇਹ ਹੁਣ ਤਾਂ ਜੀ? ਨਾ ਜੀ। ਬਹਿ ਜਾਓ ਜੀ। ਓ ਬਹਿ ਜਾ ਜੀ। ਹਾਂਜੀ ਹਾਂ ਹਾਂਜੀ, ਹੁਣ ਸੜਾਕ ਜਾ ਜੀ। ਚੱਲ ਪੀ ਲੈ ਪੀਤੋ। ਓ ਥੈਂਕ ਯੂ ਮਮਾ। ਮਮਾ ਯੂ ਆਰ ਦੀ ਗ੍ਰੇਟੈਸਟ ਮਦਰ ਔਨ ਦਿਸ ਅਰਥ, ਤੂੰ ਦੁਨੀਆ ਦੀ ਸਭ ਤੋਂ ਪਿਆਰੀ ਮਾਂ ਹੈ ਤੇ ਤੂੰ ਜਹਾਨ ਦਾ ਸਭ ਤੋਂ ਪਿਆਰਾ ਪੁੱਤ। ਸੱਚ? ਪੀ ਲੈ। ਦੇਖਣਾ ਚਾਹ ਪੀ ਕੇ ਕਿਵੇਂ ਖਿੜ ਗਈ ਤੂੰ। ਮਾਂ ਤੇ ਇਸ ਪਿੰਡ ਦੀ ਸਭ ਤੋਂ ਪਿਆਰੀ ਕੁੜੀ ਹੈ। ਹਾਂ ਪੀਤੋ ਐਡਰੈਸ ਤੂੰ ਪਾ ਲੈ, ਇਹ ਸਕਰਟ ਤੇ ਇਹ ਬਲਾਊਜ਼ ਪਾ ਲੈ। ਹਾਏ ਮੈਂ ਨਹੀਂ ਪਾਉਣੀ। ਹਾਏ ਤੂੰ ਕੀ ਕਰ ਰਿਹਾ? ਗੱਲ ਮੈਂ ਮਰਨਾ ਪਾ ਕੇ? ਓ ਪੀਤੋ ਮੈਂ ਨਹੀਂ ਪਾਉਣੀ। ਓ ਗੱਲ ਤਾਂ ਸੁਣ, ਓ ਕੀ ਹੋਇਆ ਕੀ ਤੈਨੂੰ? ਓ ਮੈਂ ਤੈਨੂੰ ਪਾਣ ਵਾਸਤੇ ਕਿਹਾ? ਨਸੀ ਕੀ ਕਮਾਲ ਹੋ ਗਿਆ। ਓ ਮਿਲ ਖਾ ਸੀ ਪਤੀ ਜੀ, ਰੁਕ ਵੀ ਜਾ। ਹਟਾ ਹਟਾ ਮੈਂ ਨਹੀਂ ਪਾਉਣੀ। ਕੀ ਸੰਗਦੀ ਗੱਲ? ਮੈਂ ਨਹੀਂ ਪਾਉਣੀ। ਕੀ ਆ ਇਹਨੂੰ? ਆਦੀ ਜੀ ਕਗਰੀ ਤੇ ਆ ਲੰਡੀ ਜੀ ਫਤੂਈ, ਮੈਂ ਨਹੀਂ ਪਾਉਣੀ। ਓ ਪਾਲਾ ਚਲੀਏ, ਰੱਬ ਨੇ ਤੈਨੂੰ ਇਹਨਾਂ ਸੋਹਣਾ ਫਿਗਰ ਦਿੱਤਾ। ਕੀ ਦਿੱਤਾ? ਹਾਂ ਹਾਂ ਕੀ ਦਿੱਤਾ? ਹਾਂ ਦੇਖ, ਨਹੀਂ ਨਹੀਂ ਤੂੰ ਬਸ ਪਾ ਲੈ, ਪਰੀ ਲੱਗੇਗੀ। ਨਾ ਜੀ, ਆ ਵਿਲਾਇਤੀ ਕੱਪੜੇ ਪਾ ਕੇ ਮੈਂ ਤੇ ਬਾਂਦਰੀ ਲੱਗੂਗੀ। ਨਾ ਮੈਂ ਤੈਨੂੰ ਇਹ ਵਿਲਾਇਤੀ ਕੱਪੜੇ ਪਾ ਕੇ ਬਾਂਦਰ ਨਜ਼ਰ ਆਣਾ? ਨਾ ਜੀ ਨਾ, ਸੌ ਗੁਰੂ ਦੀ ਮੈਂ ਤੇ ਨਹੀਂ ਕਿਹਾ। ਚਲੀਏ, ਮੈਂ ਸਿਰਫ ਤੇਰੇ ਲਈ ਥੋੜੀ ਲਿਆ, ਹੋਰ ਸਭ ਲਈ ਵੀ ਤੇ ਲਿਆ। ਝੂਠ, ਸਭ ਲਈ ਥੋੜੀ ਲੈ ਕੇ ਆਏ ਹੋ, ਅਸਲ ਦੋਸਤ ਤੁਸੀਂ ਭੁੱਲ ਹੀ ਗਏ। ਕੌਣ? ਉਹ ਚੰਨਾ। ਚੰਨਾ ਕੌਣ? ਓਈ ਓਈ, ਜਿਹਦੇ ਕੋਲੇ ਬੈਠ ਕੇ ਤੁਸੀਂ ਸਾਰਾ ਸਾਰਾ ਦਿਨ ਗੀਤ ਸੁਣਦੇ ਹੁੰਦੇ ਸੀ। ਓ ਯਾ ਯਾ ਯਾ, ਯੂ ਆਰ ਅ ਸਮਾਰਟ ਗਰਲ।
की गल नहीं कुछ नहीं मैं तेनू काऊ माऊ समझदा सा मगर तेरे थे इत्थे है ना जी हाँ जी हाँ जी कदमा बिच थर के छला बेरी ओए पूरे बे वतन माहिदा पूरे बे जाना पहले पूरे बे गल सुन छलिया छोरा बे कादा लायाई छोरा चन्ने ओए तू पेस की बनाया मैं तो तेनू देख के डर गया हां अफ्रीकन सिंगर मंग ने माला शाला जियां रंग बिरंगे कपड़े ओए ड्रामा की है ड्रामा ओ बाबे ओ सी ते जोग कमाया जोग जोग ओए जोग की हुंदा है सीने खिच जिन्ना ने खादी ओ कर आराम नहीं बैंदे न्यो वाले नैणा की नींदरो दिने रात पे बैंदे लगदा इश्क दी सट खादी है भाई ने छड्डो बाबियो ठेठ ना करो ओए की बाबियो बीबियो लाई जाना यार तू देख मैं तेरे लिए किने सोने कपड़े लेके आया कनाडा तो ओ यार चोगा चुगा ला दे इट डजंट सूट यू हां चोगा ते हुन इक्को बार छड्डांगे ओ मामला कुछ सीरियस है हां मामले ते सब मुक गए ने सजना हुन ते इबादत ही रह गई ओए जोगी तू चाहना मैं तेरे अगे दंडौता करा देख यारा नाल गल सीधी तरह करनी तो मैं तेरे मन के तोड़ दूं समझा हां
मोह छड़िया सजना यारी नहीं छड़ी। अच्छा यारा नाल दिल जरूर खोलांगे। हाँ तो खोल। जरूर खोलांगे सजना। चन्न नाल प्यार करन दा इहो हशर हुंदा है। मेरी तारो जिधरों दी लंघदी मैका खलेर दी लंघदी ओदे सोहणे मुखड़े नूं सूरज दीआं किरणां वी चुम्मणों शर्माउंदीआं ते जदों वाल खलेरदी तां शामां पै जांदीआं सन। बाबे असीं रोज़ मिलदे पिंडों बार सुनहरी रावां अन्ना खूह तूतां दीआं छावां मरिया करीरां उल्ले ओ ते मैं ते ओ पोले पोले पैर टकाउंदे बिड़का रखदे संगदे झिझकदे सहमे डरदे कुछ ओ कहिंदी कुछ मैं कहिंदा ते कदे कदे मैं ते मेरी तारो असीं दोवें किन्नी किन्नी देर तक चुप धारी रखदे यार जिवें चुप अपने आप च इक बोली होवे आशकां साधकां दी बोली पर साडियां मुहब्बतां ओ कौल करार पिंड वालियां दी अखां दी रड़क बन गए किसे कड़मे किसे बल्ले मत्थे वाले दी ऐसी नजर लगी मेरी चीच फोटियां वर्गी तारो नूं कि मुड़ के उस नाल गल करनी ते इक पासे दो कड़ी मिलना भी नसीब नहीं होया। लोक लाज तो डरदी ऊंच नीच वहिमा परमा दी शिकार हो के अपने प्यार दी बलि दे गई मेरी तारो। मेरी तारो मौरा पी के मर गई। गॉड लानत है लानत इस कौम ते इस मुल्क ते जने दुनिया किते दी किते पहुंच गई और असी आज भी इस ऊंच नीच दे कहरे विच फस गए हैं। रीत रिवाज अमीरी गरीबी ऊंच नीच किस ले ए सब झूठ है चने बकवास है चने चने कोई चारा नहीं के तुसी इना झूठे बनना दे कहरे चो बाहर निकल सको। Why can't you come out of it? Shit! Bloody buzdil! Conservative! Kuch nahi ho sakta is desh ka. These people cannot improve! खानदान ते कारोबार देख के रिश्ता तय करांगे सरदारनी जी। वैसे राजे लई वकीलां दी कुड़ी दा रिश्ता बिल्कुल ढुकवा है। ओ पटियाले दे आदि सरदार ने ते नाले साडी सकीरी चो ने। चाहुंदी तां मैं वी ओ हां सरपंच जी। राजे दा व्याह छेती कर देवां ते आप जिम्मेवारी तो वेली हो जावां। वकील दी घरवाली ने चोली अड के रिश्ता मंगिया। तुसी हां आखो मैं कल ही वाजे ते गाजे खड़का देंगा। राजा पुत्त तू किथे चलिया गया सी? सवेर दा ना कुछ खादा ना पीता। चन्ने बल गया समा। की हाल है पुत? चंगे ही ने जी। जिंदा रह। बड़ा नाडू खां बने फिरदा है भाई साला तेरी बकरी मैं चोरी की थी है ये तू मेरे मगर पिया फिरदा है। ओए जे किते खू ना हुंदा असी तां ओही पट्टे जाना सी हुण जदों जी खराब हुंदा है खू करनी मूह करके तुर लईदा है। अज देखदे आ कुबिया की पाणा बीजदा है। मैनू लगदा है शायद बंतो हैगी लगदी है हैगी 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 पर होनी पचनी है निकी होया नि साडे घर दा पानी दे टिप नी उत्तों मेरा बापू मेरे बेबे नु ततियां ततियां सुनाउंदा हो। चल नी मेरा बापू कड़ा करता कल पानी पीण दे बहाने कुड़ियां नु अख मटक के लाउंदा थी। मुंह साब ने बूथा बांधू हरामण दा साडे घर ता न्याणे नी साह लैण दिंदे दे पोतड़े ते पोतड़ा गिल्ला ही करी रखदे आ मेरे ते धोंदी धोंदी ते पोटे भी घस गए। चल ता मौके भी चल रही है
ਸੁਣੋ ਨੀ ਸੁਣੋ ਸਾਡੇ ਘਰ ਤਾਂ ਕੁੱਬਾ ਗੇੜੇ ਮਾਰ ਮਾਰ ਦੇਹਲੀਆਂ ਵੀ ਘਸਾ ਗਿਆ ਪਰ ਮੈਂ ਵੀ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ ਕੋਈ ਗੱਲ ਨੀ ਕੁੜੀਆਂ ਵਿਆਹ ਤੋਂ ਪਹਿਲਾਂ ਇਲਤਾਂ ਕਰਦੀਆਂ ਹੁੰਦੀਆਂ ਲੈ ਨੀ ਮਾਰਦੀਆਂ ਗੱਲਾਂ ਉਹਦੀਆਂ ਬੱਕਰੀਆਂ ਦਾ ਦੁੱਧ ਚੁੰਘ ਚੁੰਘ ਕੇ ਪਾਟੜ ਤੇ ਆਈ ਪਈ ਹੈ ਨੀ ਉਹ ਕੋਈ ਬੰਦਾ ਇਹ ਪ੍ਰਦੂਸ਼ਣ ਖਰਾਬ ਕਰ ਰਹੀਆਂ ਇਹਨਾਂ ਨੂੰ ਸੁਣਾਉਣੀਆਂ ਹੀ ਪੈਣਗੀਆਂ ਹਾਂ ਨੀ ਛੱਡੋ ਪਰਾਂ ਜੈ ਖਾਣੇ ਮਰਦਾਂ ਦੀ ਜਾਤ ਇਹੋ ਜਿਹੀ ਹੁੰਦੀ ਆ ਖੰਡਿਆਂ ਵਾਲੀ ਝਾੜੀ ਤੇ ਲਾਲ ਘੱਗਰੀ ਪਾ ਦਿਓ ਸਾਰੀ ਦਿਹਾੜੀ ਉੱਥੇ ਹੀ ਖੜੇ ਰਹਿਣਗੇ ਓਏ ਮੈਂ ਕੀ ਕਰਾਂ ਬੰਦਿਆਂ ਦੀ ਜਾਤ ਤਾਂ ਸੁਣ ਮੈਂ ਦੱਸ ਦਿੰਦਾ ਸਾਨੂੰ ਤਾਂ ਕੁੱਬੇ ਦੀ ਅੱਲ ਨੇ ਖਾ ਲਿਆ ਨਹੀਂ ਸੋਨੂੰ ਸਾਰੀਆਂ ਤਾਂ ਮੈਂ ਡੇਲੇ ਪੱਟੇ ਨਹੀਂ ਸਿਆਂਦਾ ਸੀ ਮੈਂ ਦੱਸਾਂ ਮੂੰਹ ਨਾ ਮੱਥਾ ਜਿੰਨ ਭਾਣੋ ਲੱਥਾ ਮੈਂ ਕਿਹਾ ਕੀ ਬੋਲਦੀ ਹੈ ਇੱਕ ਵਾਰੀ ਵਿਆਹ ਹੋ ਜਾਣ ਦੇ ਜੇ ਸਾਰੀ ਉਮਰ ਜੁੱਤੀ ਥੱਲੇ ਨਾ ਰੱਖਿਆ ਤਾਂ ਮੇਰਾ ਨਾਂ ਵੀ ਰੁਲੀਆ ਕੁੱਬਾ ਨਹੀਂ ਆ ਪਾਸੇ ਹਟ ਕੰਮ ਨਹੀਂ ਲੱਗਦਾ ਹੈ ਲੱਗ ਗਿਆ ਉਹ ਮੈਂ ਕਿਹਾ ਤੁਹਾਡੇ ਕੱਖ ਨਾ ਰਹੇ ਉਹ ਮਰ ਜਾਣ ਤੁਹਾਡੇ ਖਾਸਮ ਨਹੀਂ ਆਏ ਮੇਰੇ ਬਾ ਉਹ ਮਾਰ ਤਾਂ ਕੁੱਬੇ ਨੂੰ ਮੈਂ ਕੀ ਕਰਾਂ ਮੇਰੇ ਬਾ ਉਹ ਮੈਂ ਕਿਹਾ ਕਿੰਨੇ ਪਿੰਡਾਂ ਮਾਂ ਕੋ ਲੱਗ ਗਿਆ ਓਏ ਮੈਂ ਉਹ ਬਚਾਓ ਭਰਾਵੋ ਆਏ ਮੇਰੇ ਬਾ ਉਹ ਮਰ ਜਾਣ ਤੁਹਾਡੇ ਕੱਖ ਨਾ ਰਹੇ ਮੈਨੂੰ ਬਾ ਮੇਰੇ ਬਾ ਮਰ ਜਾਣੇ ਨਾਲ ਸਾਰੀਆਂ ਦੇ ਖਸਮ ਬੰਤੋ ਨੂੰ ਛੱਡ ਕੇ ਬੰਤੋ ਕੌਣ ਇਹ ਬੰਤੋ ਬਈ ਮੇਰੇ ਵਾਲੀ ਹੈ ਨਾ ਬੇਵਕੂਫ ਲੈਂਸ ਨੂੰ ਹੱਥ ਨਹੀਂ ਲਾਇਦਾ ਬਾਈ ਸੰਦਿਆ ਕੀ ਲਈ ਫਿਰਦਾ ਬਾਈ ਓਏ ਸੰਦ ਨਹੀਂ ਮੂਵੀ ਕੈਮਰਾ ਐਸ ਪਤਾ ਕੀ ਹੁੰਦਾ ਹੈ ਟੁਰਦੀਆਂ ਫਿਰਦੀਆਂ ਤਸਵੀਰਾਂ ਐਸ ਕੈਪਚਰ ਹੋ ਜਾਂਦੀਆਂ ਕੀ ਹੋ ਜਾਂਦੀਆਂ ਕੀ ਮਤਲਬ ਇਹਦੇ ਵਿੱਚ ਆ ਜਾਂਦੀਆਂ ਨੇ ਤੇ ਫਿਰ ਇਹਨੂੰ ਧੋ ਕੇ ਫਿਰ ਤੁਸੀਂ ਚਲਾ ਕੇ ਦੇਖ ਸਕਦੇ ਹੋ ਉਹ ਫਿਰ ਤਾਂ ਬਾਈ ਉਹ ਬਾਈ ਫੋਟੋ ਬੰਦ ਖਿੱਚ ਦੇ ਬੰਦ ਤੋਂ ਮੇਰੇ ਵਾਲੀ ਬੰਦ ਤੋਂ ਮੈਂ ਕਿਹਾ ਬਾਈ ਇੱਕ ਵਾਰੀ ਖਿੱਚ ਦੇ ਬੰਦ ਖਿੱਚ ਦੇ ਇੱਕ ਵਾਰੀ ਵਿੱਚ ਫਸਾ ਦੇ ਫਿਰ ਤਾਂ ਰਾਤ ਨੂੰ ਬੈਠ ਕੇ ਆਪੇ ਦੇਖ ਲਿਆ ਕਰੂਗਾ ਬਾਈ ਮੈਂ ਕਿਹਾ ਗੱਲ ਸੁਣ ਕਿਉਂ ਕੀ ਹੈ ਤੇਰੀ ਚਲਦੀ ਫਿਰਦੀ ਦੀ ਫੋਟੋ ਖਿੱਚਣੀ ਹੈ ਰਾਜਾ ਜੀ ਕੋਲੇ ਮਸ਼ੀਨ ਹੈ ਫੋਟੋ ਮੇਰੀ ਫੋਟੋ ਖਿੱਚਣੀ ਹੈ ਹਾਂ ਰਾਜਾ ਜੀ ਆ ਜਾਓ ਮੰਨ ਗਈ ਆ ਜਾਓ ਆ ਜਾਓ ਮੈਂ ਕੋਈ ਨਹੀਂ ਤੁਰਿਆ ਹੋ ਜੇਦੀ ਦੇ ਨੇ ਮੈਂ ਕੋਈ ਫੋਟੋ ਆ ਜਾਓ ਆ ਜਾਓ ਓਏ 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 ਉਹ ਡਿੱਗ ਪਈ ਓਏ ਅਜੇ ਤੇਰੀ ਫੋਟੋ ਖਿੱਚਣੀ ਸੀ ਤੇ ਤੂੰ ਡਿੱਗ ਪਈ ਚੱਲ ਕੋਈ ਵਾਲੀ ਆਈ ਕਰ ਲੈਨੇ ਆ ਹਾਂ ਬਸ ਫਰੀ ਰਹਿ ਓਏ ਇਹ ਤਾਂ ਭਿੱਜ ਗਈ ਮੈਂ ਕਿਹਾ ਖਿੱਚ ਲੈ ਅੱਧੀ ਗਿੱਲੀ ਦੀ ਅੱਧੀ ਸੁੱਕੀ ਦੀ ਖਿੱਚ ਲੈ ਹੁਣ ਖਿੱਚ ਲੈ ਖਿੱਚ ਲੈ ਜਿਵੇਂ ਖਿੱਚੀ ਜਾਂਦੀ ਹੈ ਮੇਰੀ ਰੀਲ ਖਿੱਚ ਦੋ ਲੈ ਹੁਣ ਤੂੰ ਖਿੱਚੀ ਚੱਲ ਮੈਂ ਤਾਂ ਤੇ ਮੈਂ ਬਣਾਉਣਾ ਪੋਜ ਬਾਂਦਰ ਜਾ ਹਾੜੀ ਯਾਰ ਤੂੰ ਕੀ ਕਰ ਲੈ ਪਤੰਦਰ ਨਹੀਂ ਹੈ ਹੁਣ ਤੂੰ ਤਾਂ ਰਾਤ ਨੂੰ ਸੁੱਤੀ ਪਈ ਹੋਇਆ ਕਰੇਂਗੇ ਰਾਤ ਨੂੰ ਤੁਰਦੀ ਫਿਰਦੀ ਨੇ ਦੇਖਿਆ ਕਰਾਂਗੇ ਹਾਂ ਬਹੁਤ ਸੋਹਣੇ ਥੈਂਕ ਯੂ ਬੰਤੋ ਜੀ ਪਲੀਜ਼ ਚੰਗਾ ਚੰਗਾ ਬਾਈ ਚੰਗਾ ਆਪਣੇ ਭਾਈ ਤੂੰ ਮੇਰਾ ਕੰਨਾ ਦਾ ਕੱਢਦਾ ਤੇ ਹੁਣ ਤੂੰ ਆਪਦਾ ਕੰਨਾ ਕੱਢ ਚੰਗਾ ਬਾਈ ਚੱਲ ਹੁਣ ਤੂੰ ਚੱਲ ਹੁਣ ਤੂੰ ਚੱਲ ਵੀ ਮੈਂ ਗਿਆ ਮੈਂ ਕਿਹਾ ਬੰਦੇ ਕੋਲੇ ਮਸ਼ੀਨ ਕਾਹਦੀ ਆ ਗਈ ਹਿੱਲਣ ਦਾ ਨਾ ਹੀ ਨਹੀਂ ਲੈਂਦਾ ਗੱਲ ਨਹੀਂ ਬਾਤ ਨਹੀਂ ਹੈ ਮੈਂ ਗੁਲਾਬੋ ਮਾਸੀ ਆ ਪੁੱਤ ਪਿੰਡ ਦੀ ਪੁਰਾਣੀ ਬੁੜੀ ਗੁਲਾਬੋ ਪੀਤੋ ਦੀ ਮਾਸੀ ਪੀਤੋ ਦੀ ਮਾਸੀ ਆਹੋ ਪੁੱਤ ਨਾ ਤੂੰ ਕਹਿਨੀ ਹੈ ਤੇ ਮੰਨ ਲੈਨੇ ਆ ਲੇਕਿਨ ਸ਼ਗਲ ਸੂਰ ਤੋਂ ਨਹੀਂ ਲੱਗਦੀ ਤੂੰ ਪੀਤੋ ਦੀ ਮਾਸੀ ਬੁੜੀ ਹੋ ਗਈ ਨਾ ਦੇਖੀ ਹਵੇਲੀ ਚ ਤਾਂ ਪੀਤੋ ਨੂੰ ਮਈ ਲੈ ਕੇ ਆਈ ਸੀ ਦੇਖੀ ਪੁੱਤ ਜਦੋਂ ਦਾ ਤੂੰ ਕੈਨੇਡਿਓ ਆਇਆ ਡੁੱਬੜੀ ਖਾਣਾ ਪੀਣਾ ਹੀ ਭੁੱਲ ਗਈ ਧਰਤੀ ਤੇ ਪੱਬ ਨਹੀਂ ਲੱਗਦਾ ਕੁੜੀ ਦਾ ਮਸਤਾਨੀ ਹੋ ਗਈ ਮੁੰਡਿਆ ਮਾਸੀ ਉਹਦੀ ਉਮਰ ਹੀ ਇਹੋ ਜਿਹੀ ਹੈ ਤੂੰ ਫਿਕਰ ਨਾ ਕਰ ਹੁਣ ਉਤਰਿਆ ਦਿਮਾਗ ਤੋਂ ਬੋਝ ਜਾਏ ਖਾਣੇ ਦੀਆਂ ਨਾੜਾਂ ਹੀ ਸੁੱਤੀਆਂ ਪਈਆਂ ਤੀ ਉਹ ਛਿੱਕਾਂ ਵੀ ਗੁਲਾਬ ਦੋ ਆਈਆਂ ਤੈਨੂੰ ਜੋਗੀ ਵੀਰਿਆ ਛੋਟੇ ਸਰਦਾਰ ਹੋਰਾਂ ਦੇ ਆਉਣ ਤੇ ਹਵੇਲੀ ਚ ਬੜਾ ਹੀ ਟੋਲ ਟਮਾਕਾ ਹੋਇਆ ਤੂੰ ਕਿਉਂ ਨੀ ਆਇਆ ਬਸ ਐਵੇਂ ਛੋਟੇ ਸਰਦਾਰ ਹੋਣੀ ਬੜੇ ਖੁਸ਼ ਸੀ ਜੇ ਤੂੰ ਦੇਖਦਾ ਉਹ ਇੰਨੇ ਸੋਹਣੇ ਸਾਡੇ ਯਾਰ ਦਾ ਖਿਆਲ ਰੱਖੀ ਠਹਿਰੀ ਬੀਤੋ
ਆ ਬਾਬਿਆਂ ਦਾ ਛੱਲਾ ਉਹਦੀ ਉਂਗਲੀ 'ਚ ਪਾ ਦੇ ਤੇ ਆਖੀ ਇਹ ਤੇਰੇ ਯਾਰ ਜੋਗੀ ਦੀ ਨਿਸ਼ਾਨੀ ਹੈ। ਦੇਖੀ ਡਾਡਿਆ ਇਹ ਸੋਨ ਚਿੜੀ ਨੂੰ ਬਚਾਈ ਕਿਸੇ ਬਾਜ਼ ਦੇ ਨਜ਼ਰੀ ਨਾ ਪੈ ਜਾਏ। ਓਏ ਇੱਧਰ ਆਓ ਸ਼ਿਕਾਰ ਵਿਖਾਵਾਂ। ਕੀ ਵਿਖਾਉਣਾ ਤੜਕੇ ਹੀ ਪਤਾ ਨਹੀਂ ਕਿਹੜਾ ਕੰਜਰ ਮੱਥੇ ਲੱਗ ਗਿਆ। ਓਏ ਆ ਤਾਂ ਸਹੀ ਵਿਖਾਵਾਂ। ਉਹ ਦਿਖਾਏਗਾ ਕੀ ਛੱਕੂ? ਹਾਂ ਦਿਖਾ। ਆਓ ਵੇਖ ਸ਼ਿਕਾਰ ਤਾਂ ਬੜਾ ਤਕੜਾ ਬਈ। ਚੱਕ ਲਓ ਫਿਰ। ਲੈ ਫਿਰ ਹੱਥ ਹੁਣ ਉਹ ਖੜੋ ਜਾ, ਜਾਣ ਨਹੀਂ ਦੇਣਾ। ਜਾਣ ਨਹੀਂ ਦੇਣਾ ਤੇਰੀ ਪਤੰਦਰ ਦੀ ਆਜ਼ਾਦੀ ਤਾਂ ਕਿਵੇਂ ਦੇਖ। ਸਵੇਰ ਦੇ 6 ਪਿੰਡਾਂ ਬਾਰੇ ਕੁਛ ਨਹੀਂ ਹੱਥ ਲੱਗਿਆ। ਲੈ ਅੱਖੀ ਵੇਖ ਕੇ ਕਹਿੰਦਾ ਕੁਛ ਨਹੀਂ ਹੱਥ ਲੱਗਾ। ਹਾਏ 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 ਗੁੱਸਾ ਗੁੱਸਾ ਤਾਂ ਨਿਰੀ ਅੱਗ। ਫੜ ਫੜ ਲੈ ਚੰਗਿਆਰਾ, ਫੜ ਲੈ ਫੜ ਲੈ। ਜਾਏਗੀ ਕਿੱਥੇ? ਆਏ ਅਗਨੀ ਹਾਂ ਫੜਾ ਨਾਡੂ ਹਾਂ। ਇੰਨੀ ਕੁੱਟਮਾਰ ਤੁਸੀਂ ਮੇਰੇ ਲਈ ਕੀਤੀ? ਤੈਨੂੰ ਕਲਿਆ ਕੀ ਲੋੜ ਸੀ ਇੱਥੇ ਆਉਣ ਦੀ? ਮੈਂ ਤਾਂ ਜੋਗੀ ਵੀਰੇ ਕੋਲ ਆਈ ਸੀ, ਸਰਦਾਰਨੀ ਜੀ ਨੇ ਭੇਜਿਆ ਸੀ। ਜੇ ਵਕਤ ਸਿਰ ਅਗਰ ਮੈਂ ਨਾ ਪਹੁੰਚਦਾ ਤੇ ਫਿਰ ਕੀ ਹੁੰਦਾ? ਜੇ ਤੁਹਾਨੂੰ ਕੁਛ ਹੋ ਜਾਂਦਾ ਫਿਰ? ਪੀਤੋ ਤੇਰੇ ਹੁੰਦਿਆਂ ਮੈਨੂੰ ਕੁਝ ਨਹੀਂ ਹੋ ਸਕਦਾ। ਇਹ ਮੁੱਠੀ 'ਚ ਕੀ ਲੁਕਾਇਆ? ਛੱਲਾ ਜੋਗੀ ਵੀਰੇ ਨੇ ਦਿੱਤਾ ਸੀ ਤੁਹਾਡੇ ਲਈ, ਲਓ। ਤੇਰੇ ਵੱਲੋਂ ਤਾਂ ਰਸਮ ਪੂਰੀ ਹੋ ਗਈ। ਅਗਰ ਮੇਰੇ ਕੋਲ ਵੀ ਮੁੰਦਰੀ ਹੁੰਦੀ ਤੇ ਅੱਜ ਸਾਡੀ ਮੰਗਣੀ ਪੱਕੀ ਸੀ। ਨਹੀਂ ਸਾਹਿਬ ਜੀ, ਇਹ ਹੁਣ ਹੋਣੀ ਕਿਵੇਂ ਹੋ ਸਕਦੀ ਹੈ? ਕਿਉਂ ਕਿਉਂ ਨਹੀਂ ਹੋ ਸਕਦੀ? ਆਪਣੇ ਦਿਲ ਕੋਲ ਪਹੁੰਚ। ਚਲੋ ਮੇਰੇ ਯਾਰ, ਚਾਲ ਕਿਹਦੀ ਆ? ਚਾਲ ਤਾਂ ਦਿੱਤੂ ਦੀ ਆ। ਉਹ ਠਹਿਰ, ਚਾਲ ਤਾਂ ਮੇਰੀ ਆ, ਮੈਨੂੰ ਪਤਾ ਹੈ। ਪੈਂਟ ਤਾਂ ਸੋਚ ਲੈਣ ਦਿਓ। ਪੱਤੇ ਕਿੰਨੇ ਵੰਡੇ ਆ? ਮੈਂ ਰੰਗ ਹੀ ਨੀ ਆ। ਲੈ ਫਿਰ ਦਿਲ ਦੀ ਰਾਣੀ ਆ, ਕੁੱਟ ਲਈ ਦਿਲ ਦੀ ਰਾਣੀ। ਸਰ ਸਾਹਿਬ ਵੱਡਾ ਆ ਬੇਗਮਾਲਾ, ਪੀਤੋ ਸਾਂਭੀ ਨਹੀਂ ਜਾਂਦੀ, ਸੁਪਨੇ ਲੈਂਦਾ ਬੇਗਮਾ ਦੇ। ਚੁੱਪ ਕਰ, ਲਫੇੜਾ ਮਾਰ ਕੇ ਬੂਥਾ ਭਾਂਦੂ। ਕਿਉਂ ਲੱਗੀ ਨਾ ਗਿੱਟਿਆਂ ਤੇ? ਸੋਹਣੀ ਰੰਨ ਸਾਹਮਣੀ ਕਿਹੜਾ ਸੌਖੀ ਆ, ਹੈਗਾ ਨਾ ਸਰਦਾਰ ਸਾਹਿਬ ਮੈਨੂੰ। Thank you.
ਪਿੰਡ ਚ ਪੁਆੜੇ ਪਾਏ ਉਹ ਸਾਰੇ ਪਿੰਡ ਚ ਪੁਆੜੇ ਪਾਏ ਆਏ ਨੀ ਤੇਰੇ ਓਏ ਹੋਏ ਨੀ ਤੇਰੇ ਹਾਏ ਹਾਏ ਨੀ ਤੇਰੇ ਗੋਰੇ ਰੰਗ ਨੇ ਸਾਰੇ ਪਿੰਡ ਚ ਪੁਆੜੇ ਪਾਏ ਉਹ ਸਾਰੇ ਪਿੰਡ ਚ ਪੁਆੜੇ ਪਾਏ ਆਏ ਨੀ ਤੇਰੇ ਗੋਰੇ ਰੰਗ ਨੇ ਬਿੱਲੋ ਸ਼ਰਾਬੀ ਤੈਨੂੰ ਵੇਖ ਕੇ ਪੰਜਾਬ ਨੀ ਉਹ ਤੇਰਾ ਨਖਰਾ ਮੇਚ ਨਾ ਆਏ ਹਾਏ ਨੀ ਤੇਰੇ ਓਏ ਹੋਏ ਨੀ ਤੇਰੇ ਹਾਏ ਹਾਏ ਨੀ ਤੇਰੇ ਗੋਰੇ ਰੰਗ ਨੇ ਸਾਰੇ ਪਿੰਡ ਚ ਪੁਆੜੇ ਪਾਏ ਉਹ ਸਾਰੇ ਪਿੰਡ ਚ ਪੁਆੜੇ ਪਾਏ ਹਾਏ ਨੀ ਤੇਰੇ ਗੋਰੇ ਰੰਗ ਨੇ ਬਿੱਲੋ ਕਾੜ ਕਬੱਡੀ ਕਾਢੀ ਕਾੜ ਕਬੱਡੀ ਕਾਢੀ ਕਾੜ ਕਬੱਡੀ ਕਾੜ ਕਬੱਡੀ ਕਾਢੀ ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ ਕਾਢੀ ਤੁਰੇ ਤੁਰ ਕਾਨੀ ਜਦੋਂ ਪਾਸੇ ਮਾਰ ਮਾਰ ਕੇ ਤੁਰੇ ਤੁਰ ਕਾਨੇ ਜਦੋਂ ਪਾਸੇ ਮਾਰ ਮਾਰ ਕੇ ਮੱਲੋ ਮੱਲੀ ਖੰਗ ਦੇਨੇ ਮੁੰਡੇ ਤੈਨੂੰ ਤਾੜ ਕੇ ਉਹ ਤੈਨੂੰ ਵੇਖਿਆ ਸਬਰ ਨਾ ਆਏ ਹਾਏ ਨੀ ਤੇਰੇ ਓਏ ਹੋਏ ਨੀ ਤੇਰੇ ਹਾਏ ਹਾਏ ਨੀ ਤੇਰੇ ਗੋਰੇ ਰੰਗ ਨੇ ਸਾਰੇ ਪਿੰਡ ਚ ਪੁਆੜੇ ਪਾਏ ਉਹ ਸਾਰੇ ਪਿੰਡ ਚ ਪੁਆੜੇ ਪਾਏ ਹਾਏ ਨੀ ਤੇਰੇ ਗੋਰੇ ਰੰਗ ਨੇ ਬਿੱਲੋ ਨਾਲੋਂ ਗੋਰੀਏ ਤੂੰ ਧੁੱਪੇ ਨਾ ਖਲੋਨੀ ਧੁੱਪ ਨਾਲੋਂ ਗੋਰੀਏ ਤੂੰ ਧੁੱਪੇ ਨਾ ਖਲੋਨੀ ਰੂਪ ਦੀਏ ਲਾਲੀ ਲਵੇ ਸੂਰਜ ਨਾ ਖੋਨੀ ਉਹ ਤੈਨੂੰ ਬਿੱਲੋ ਦੱਸ ਕੌਣ ਸਮਝਾਏ ਹਾਏ ਨੀ ਤੇਰੇ ਓਏ ਹੋਏ ਨੀ ਤੇਰੇ ਹਾਏ ਹਾਏ ਨੀ ਤੇਰੇ ਗੋਰੇ ਰੰਗ ਨੇ ਸਾਰੇ ਪਿੰਡ ਚ ਪੁਆੜੇ ਪਾਈ ਉਹ ਸਾਰੇ ਪਿੰਡ ਚ ਪੁਆੜੇ ਪਾਈ ਹਾਏ ਨੀ ਤੇਰੇ ਗੋਰੇ ਰੰਗ ਨੇ ਬਿੱਲੋ ਵੀ ਗਾਲ ਜਾ ਪਹਿਲੇ ਤੋੜ ਦਿਆ ਵੀ ਗੰਦਾ ਸਾਂ ਆ ਬਾਈ ਸਿਆ ਅਸੀਂ ਤੈਨੂੰ ਕਦੇ ਦੇ ਰੜੀਦੇ ਆ ਤੂੰ ਕਿੱਥੇ ਭੱਜ ਗਿਆ ਸੀ ਤੂੰ ਹਾਂ ਲੈ ਆ ਜਾ ਤੇ ਕਰ ਲੈ ਮੂੰਹ ਕੌੜਾ ਮੂੰਹ ਕੌੜੇ ਨਹੀਂ ਕਾਲੇ ਹੋਣਗੇ ਇੱਥੇ ਸ਼ਰਾਬਾਂ ਪੀ ਕੇ ਕਮਲ ਮਿੱਧੇ ਰਹਿੰਦੇ ਹੋ ਤੁਹਾਨੂੰ ਪਤਾ ਹੈ ਹਵੇਲੀ 'ਚ ਕੀ ਹੋ ਰਿਹਾ ਓਏ ਕੋਈ ਕੰਨ ਹੈ ਤੁਹਾਡੇ 'ਚ ਕਿ ਨਹੀਂ ਕੰਨ ਲਸ਼ਕਰ ਦੱਬੀ ਜਾਂਦਾ ਸਾਡੇ ਤਾਂ ਨਸ਼ੇ ਹੀ ਲਾਤੇ ਨਸ਼ੇ ਤਾਂ ਲਾਉਣੇ ਹੀ ਪੈਣਗੇ ਨਹੀਂ ਤਾਂ ਤੁਹਾਡਾ ਕੱਖ ਨਹੀਂ ਰਹਿਣਾ ਸਰਦਾਰਾਂ ਦਾ ਕਾਕਾ ਸਾਡੀ ਬਰਾਦਰੀ ਦੀ ਪੀਤੋ ਨੂੰ ਸਾਰੇ ਪਿੰਡ 'ਚ ਨਚਾਉਂਦਾ ਫਿਰਦਾ ਔਰ ਨੱਚਣ ਦੇ ਤੇਰਾ ਕਿਨੂੰ ਟਿਲਕਦਾ ਔਰ ਟਿਲਕੂ ਤਾਂ ਮੇਰਾ ਕੱਲੇ ਦਾ ਨਹੀਂ ਸਾਰੀ ਬਰਾਦਰੀ ਦਾ ਟਿਲਕੂ ਔਰ ਬਰਾਦਰੀ ਤਾਂ ਆਪੇ ਹੀ ਸਾਂਭੀ ਜਾਊ ਤੂੰ ਪਹਿਲਾਂ ਸਰਦਾਰ ਨਾਲ ਸੁਲਝ ਮੈਂ ਤਾਂ ਸਰਦਾਰਨੀ ਦੇ ਮੂੰਹ ਨੂੰ ਚੁੱਪ ਹੈ ਜੇ ਉਹਨੇ ਵੀ ਪੁੱਤ ਦੀ ਹਮਾਇਤ ਕੀਤੀ ਮੈਂ ਤਾਂ ਹਲਾ ਦੂੰ ਹਵੇਲੀ ਦੇ ਥੰਮਲੇ ਇਸ਼ਕ ਹੈ ਲੋਕੋ ਰੱਬ ਦੀ ਪੂਜਾ ਇਸ਼ਕ ਹੈ
इश्क है लोको रब दी पूजा आशिक रब नू प्यारे आशिक दा परछावा चुमन आउन फरिश्ते सारे तू अपनी अखा खोली तो मैं तेन चुम लांगा नहीं खोलेंगी नहीं इश्क न जाने तरन ईमाना इश्क न जाने तरम ईमाना इश्क न जात विचारे आशिक दे एक दिल विच वस दे लख मंदर गुरुद्वारे इश्क तो वड़ी कोई न दौलत इश्क तो वड़ी कोई न दौलत पावे फूल किताबा चारे आशिक मारे ताजनू ठोकर छड़े तख्त हजारे तो क्यों राजा हाँ कितने सपना टूटते नहीं जाएगा क्या है तेनू बोलना मैंनू बहुत डर लगता है राजा तेरे मेरे तो यकीन नहीं हे है ना तो फिर चल गल सनेरे च कल्ली बैठी है राजा मैं तेरे नाल एक जरूरी गल करनी है होने मां हां हुण ना कीती ते चंग्याड़ी पांबड़ बन जाएगी पांबड़ किस पांबड़ दी गल कर रही मां तेरे ब्याह दी मां एहो गल मैं तेरे नाल करनी सी मैं तेरा ब्याह वकीलां दी कुड़ी रूपा नाल पक्का कर दित्ता मेरे तो पूछे बिना इस हवेली दे मर्दां ते मैनू भरोसा होवे ना होवे मैनू अपने दुत्त ते पूरा भरोसा है ए हक मैं ते तो मंगांगी थोड़े राजा ओ तां ठीक है मां लेकिन राजा रूपा सोहणी पढ़ी लिखी है उच्चे खानदान दी है इस हवेली नूं चंद दी लोड़ है
ਗ੍ਰਹਿਣ ਦੀ ਨਹੀਂ। ਮਾਂ ਮਾਂ ਪੀਤੋ ਵੀ ਸੋਹਣੀ ਹੈ, ਘਰ ਦੇ ਕੰਮ ਕਾਜ ਚ ਸੁਚੱਜੀ ਹੈ। ਪੀਤੋ ਦੇ ਚਾਨਣ ਨਾਲ ਇਸ ਹਵੇਲੀ ਦੀ ਇੱਕ ਇੱਕ ਚੀਜ਼ ਲਿਸ਼ਕਦੀ। ਤੇਰਾ ਦਿਮਾਗ ਖਰਾਬ ਹੋ ਗਿਆ ਰਾਜਾ, ਜਵਾਨੀ ਦੇ ਜੋਸ਼ ਵਿੱਚ ਹਵੇਲੀ ਦੀ ਮਰਿਆਦਾ ਨੂੰ ਨਸ਼ਟ ਕਰ ਰਿਹਾ ਹੈ। ਮਰਿਆਦਾ, ਊਂਚ ਨੀਚ ਖਾਨਦਾਨ, ਮੈਂ ਕੁਝ ਨਹੀਂ ਜਾਣਦਾ ਮਾਂ। ਮੈਂ ਉਹੀ ਕਰਾਂਗਾ ਜੋ ਮੇਰੀ ਜ਼ਮੀਰ ਕਹਿੰਦੀ ਹੈ। ਪੀਤੋ ਮੇਰੀ ਹੈ, ਮੈਂ ਪੀਤੋ ਨੂੰ ਪਿਆਰ ਕਰਦਾ ਹਾਂ। ਪੀਤੋ ਹਵੇਲੀ ਦੀ ਨੌਕਰਾਣੀ ਹੈ ਰਾਜਾ, ਉਸ ਨੂੰ ਪਿਆਰ ਨਹੀਂ ਆਸਰਾ ਮਿਲ ਸਕਦਾ ਹੈ। ਮੈਂ ਤੇ ਤੂੰ ਕੌਣ ਹੁਣੇ ਕਿਸੇ ਨੂੰ ਆਸਰਾ ਦੇਣ ਵਾਲੇ ਮਾਂ। ਉਹ ਆਪਣਾ ਕਰਮ ਕਰਦੀ ਹੈ, ਕੰਮ ਕਰਨ ਨਾਲ ਕੋਈ ਇਨਸਾਨ ਛੋਟਾ ਜਾਂ ਵੱਡਾ ਨਹੀਂ ਹੁੰਦਾ। ਨੌਕਰ ਨੌਕਰ ਹੀ ਰਹੇਗਾ। ਨਹੀਂ ਮਾਂ, ਇਹ ਵਿਥਾ ਸਾਡੀਆਂ ਬਣਾਈਆਂ ਹੋਈਆਂ ਨੇ। ਅੱਜ ਜੋ ਕੰਮ ਕਰਦੀ ਨੌਕਰਾਣੀ ਹੈ, ਤਖਤ ਤੇ ਬਿਠਾ ਦੇ ਮਹਾਰਾਣੀ ਹੈ। ਇਸ ਹਵੇਲੀ ਦੀਆਂ ਕੰਧਾਂ ਨੂੰ ਸਰਾਪ ਹੈ, ਖੁਸ਼ੀਆਂ ਖੁਸ਼ੀਆਂ ਦੀਆਂ ਕੰਧਾਂ ਦੇ ਭਾਗਾਂ ਵਿੱਚ ਨੀ ਰਾਜਾ, ਉਹ ਰੱਬਾ ਤੂੰ ਮੈਨੂੰ ਕਿਹੜੇ ਗੁਨਾਹਾਂ ਦੀ ਸਜ਼ਾ ਦੇ ਰਿਹਾ। ਅੱਜ ਵੀ ਵਰਿਆਂ ਪਿੱਛੋਂ ਫੇਰ ਉਹੀ ਕਹਾਣੀ ਦੁਹਰਾ ਰਿਹਾ ਹੈ। ਹੁਣ ਮੇਰੇ ਹੱਡਾਂ ਵਿੱਚ ਇੰਨੀ ਤਾਕਤ ਨਹੀਂ ਕਿ ਮੈਂ ਬੋਝ ਚੁੱਕ ਸਕਾਂ। ਬੋਝ ਮਾਂ, ਮਾਂ ਤੂੰ ਰੋ ਕਿਉਂ ਰਹੀ ਹੈ? ਇਹ ਵੀ ਵਰਿਆਂ ਦੀ ਕੀ ਕਹਾਣੀ ਹੈ? ਬੋਲਣਾ ਦੱਸਣਾ ਮਾਂ। ਵੀ ਵਰੇ ਪਹਿਲਾਂ ਵੀ ਇਸ ਹਵੇਲੀ ਨੇ ਅਜਿਹੀ ਚੰਦਰੀ ਖੜੀ ਦੇਖੀ ਸੀ। Mm-hmm.
सरदार जी, माफी चाहनी हूं सरदार जी। कोई गल नहीं, बैठ जा। मैं थोड़े बरोबर किवें बैठ सकती हूं जी? बैठ जा। नहीं सरदार जी, नहीं, मैं गरीब नहीं हूं सरदार जी, मैं जान दो, मैं बच कर सना। मैं की देख रही हूं सरदार जी, मैं कदे सोच भी नहीं सकती कि तुसी इस तरह करोगे। आज मेरा ईमान, मेरा रब पुंजा डिग पिया। हुण मैं की दे ले जीआं, क्यों जीआं? ये सब कुछ देखने वाला तो मैनू मर जाना चाहिदा है। छोड़ दियो मैनू, मैं मुक जाना, मैं मर जाना, मैं नहीं रहना इस दुनिया च। छोड़ दियो, छोड़ दियो। वी वर्या बाद तू आज फिर वही कहानी दोहरा रहे हैं। एक नौकरानी नू हवेली दी महारानी बना रहे हैं। पुत मैं हार गई इस लड़ाई च। मां, रब दे वास्ते मैनू ओ दिन ना दिखाई राजा, जिसनू हवेली दे टुकड़िया तो जिंदगी मिली। उसे तो मैं हवेली दी मर्यादा दी पीख मंगा। तू निक्का हुंदा, मैं तेनू कन्नो फड़ के सिद्धे राह पा दंदी, पर हुण तां तेरा कन्न फड़न लई वी मैनू अपना हाथ उच्चा करना पवेगा। एक पासे पीतो है, दूजे पासे मां दी साधना है। जेड़ा मर्जी राह चुन लवी बेटा, फैसला तेरे हाथ है। सुनावा तेनू एक सुपना, राती आया मेरा बापू, ओ मेरा बापू, ओ मेरा बापू, सुरगा जो तेरी बेबे नू, ओ बेबे नू, ओ बेबे नू मिलन लई आया। आ बैठ सुनावा तेनू एक सुपना, राती आया मेरा बापू, सुरगा जो तेरी बेबे नू मिलन लई आया। आ बैठ सुनावा तेनू एक सुपना, राती आया। Thank you.
घबराया यौनी के तेरी बेबे दी कुछ समझ बीच नहीं आया उस बीच बरांडे कड़ के एक पंग नभारी डाया फिर साडे बापू नू उसने बकरी दा दूध पिलाया ओ बहि ताजा दूध पिलाया यानी के ताजा दूध पिलाया अखा पाके मुछां ता चढ़ाया तेरी बेबे ने शर्मा के पलकानू नीमा पाया बापू ने कहा तू बुझता ओ मैं केड़े कमी आया जानी के केड़े कमी आया जानी के केड़े कमी आया जाया संजोग लिखण वाले नू ओ मैं मिलके सिद्धा आया दोहा ने फिर की दसा ओ तेरा मेरा ब्याह रचाया बापू ने हर बराती दारू दे बीच नवाया जानी के दारू बीच नवाया जानी के दारू बीच नवाया ओरुलिए दी पूरी बकरी अजीव भोक नाल है फबदी हुन बोल इरादा किए अल भूल जा मेरे कुबदी तू मेरी है मैं तेरा बंतो ओ बस एहो मर्जी रब दी जानी के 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 एहो मर्जी रब दी ते बोले कां बेड़िया चंदरी तेरी ना कोठे ते बोले कां बेड़िया चंदरी तेरी ना राजा अजे तक तुसी खादा ही नहीं कुछ मैं ते चाह लेके भी आ गई मैं तेरे लिए वलैती चाह बनानी सिख ली आ ज्यादा पानी आ तेरे लिए ते आ मेरे लिए ते आ दूध आ तेरे लिए ते आ मेरे लिए पाता चीनी पावा पाती रख दे उठे
ਵੱਡਾ ਨਾ ਦੁਖਾ ਨਾ ਇਹ ਵੀ ਕੋਈ ਗੱਲ ਹੋਈ ਮੈਂ ਇੱਡੇ ਚਾਹ ਨਾ ਚਾਹ ਲੈ ਕੇ ਗਈ ਮੈਂ ਨਾ ਬੋਲਿਆ ਵੀ ਨਹੀਂ ਹੁਣ ਮੈਂ ਵੀ ਰੁੱਸ ਜਾਊਂਗੀ ਮੈਂ ਮੰਨਣਾ ਹੀ ਨਹੀਂ ਜਦ ਤੱਕ ਮਿੰਤਾ ਨਾ ਕਰੂੰ ਆਵੇ ਵੱਡਿਆ ਲੈ ਦਿਆ ਫੁੱਲਾ ਉਦੋਂ ਤਾਂ ਖੇਤਾਂ 'ਚ ਟਪੂਸੀਆਂ ਮਾਰਦੀ ਫਿਰਦੀ ਸੀ ਉਹਦੇ ਨਾਲ ਨਾ ਹੁਣ ਗੁੱਸਾ ਕਿਹੜੇ ਭੜੂਏ ਤੇ ਨਿਕਲ ਰਿਹਾ ਤੈਨੂੰ ਕੀ ਮੂੰਹ ਸੰਭਾਲ ਤੈਨੂੰ ਮੈਂ ਇੱਥੇ ਆ ਮੇਰੇ ਤੇ ਹੀ ਚੜੀ ਰਹਿਣੀ ਆ ਦਿੱਤਵਾ ਮੋਣੀ ਛਕਲੀ ਪਾ ਸਰਦਾਰਨੀ ਕਿੱਥੇ ਆ ਮੈਨੂੰ ਨਹੀਂ ਪਤਾ ਹੋਰ ਕੱਢ ਲੈ ਚਾਹ ਦਿਨ ਗੁੱਸਾ ਪੁਰਨੀ ਤਾਂ ਮੇਰੇ ਨਾਲ ਹੀ ਜਾਏਗੀ ਮੱਥਾ ਟੇਕਦਾ ਸਰਦਾਰਨੀ ਜੀ ਜਿਉਂਦਾ ਰਹਿ ਦਿੱਤੂ ਕੋਈ ਕੰਮ ਹੈ ਦਿੱਤੂ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕੀ ਗੱਲ ਹੈ ਉਹ ਗੱਲ ਤਾਂ ਸਿੱਧੀ ਹੈ ਜੀ ਉਹ ਪੀਤੋ ਪੀਤੋ ਕੀ ਗੱਲ ਹੈ ਪੀਤੋ ਦੀ ਪੀਤੋ ਤਾਂ ਛੋਟੇ ਹੁੰਦਿਆਂ ਤੋਂ ਹੀ ਮੇਰੇ ਨਾਲ ਮੰਗੀ ਹੋਈ ਹੈ ਜੀ ਮੈਂ ਤਾਂ ਕਦੋਂ ਦਾ ਤਕਾਉਂਦਾ ਸੀ ਵੀ ਮੇਰਾ ਉਹਦੇ ਨਾਲ ਵਿਆਹ ਹੋ ਜੇ ਪਰ ਉਹ ਹਵੇਲੀ ਤੁਹਾਡਾ ਕਾਕਾ ਮੈਨੂੰ ਪਤਾ ਹੈ ਪਰ ਤੂੰ ਫਿਕਰ ਨਾ ਕਰ ਦਿੱਤੂ ਹਵੇਲੀ ਨੇ ਕਦੇ ਕਿਸੇ ਤੋਂ ਕੁਝ ਖੋਇਆ ਨਹੀਂ ਦਿੱਤਾ ਹੀ ਹੈ ਮੈਨੂੰ ਤੇਰੇ ਤੇ ਪੀਤੋ ਬਾਰੇ ਪਤਾ ਹੀ ਨਹੀਂ ਸੀ ਗੁਲਾਬੋ ਨੇ ਵੀ ਕਦੇ ਗੱਲ ਨਹੀਂ ਕੀਤੀ ਉਹ ਫੱਫੇ ਕੁੜਨੀ ਤਾਂ ਜਾੜ ਭਾਲਦੀ ਹੈ ਜੀ ਉਹਨੇ ਕਦੇ ਕਿਸੇ ਦਾ ਘਰ ਵਸਾਇਆ ਤੁਸੀਂ ਭਾਵੇਂ ਤਾਏ ਨਾਰੇ ਤੋਂ ਪੁੱਛ ਲਓ ਕੀ ਲੋੜ ਹੈ ਤੂੰ ਕੋਈ ਝੂਠ ਬੋਲਦਾ ਜਾ ਤੂੰ ਵਿਆਹ ਦੀ ਤਿਆਰੀ ਕਰ ਪੀਤੋ ਦਾ ਡੋਲਾ ਮੈਂ ਆਪਣੇ ਹੱਥੀ ਤੋੜੂ ਓਏ ਤਾਇਆ ਓਏ ਤਾਇਆ ਕਰਦਾ ਕਰਦਾ ਤਾਇਆ ਕਰਦਾ ਹੋਰਾਂ ਮੈਂ ਹੱਥ ਤੋੜਦੀ ਤੂੰ ਓਏ ਦਿੱਤ ਸਿਆਣੇ ਤਾਂ ਕੱਸ ਲੈ ਬੈਂਡ ਬਾਜੇ ਸਰਦਾਰਨੀ ਜੀ ਨੇ ਸਾਰਾ ਖਰਚਾ ਉੱਠ ਲਿਆ ਓਏ ਮੈਂ ਤੈਨੂੰ ਕਹਿੰਦਾ ਨਹੀਂ ਸੀ ਹੁੰਦਾ ਬਈ ਸਰਦਾਰਨੀ ਬੜੀ ਦਿਆਲੂ ਤੀਵੀ ਐ ਕਮਲਿਆ ਉਹ ਗਲਤ ਗੱਲ ਹੋਣ ਹੀ ਨਹੀਂ ਦਿੰਦੀ ਤੂੰ ਐਵੇਂ ਤਿੰਗੜੀ ਜਾਂਦਾ ਦੀ ਹੈ ਹੋਕੇ ਫਰਕਾਟੇ ਤਾਇਆ ਤੈਨੂੰ ਤਾਂ ਪਤਾ ਹੀ ਹੈ ਤੀਵੀ ਦੇ ਮਾਮਲੇ 'ਚ ਬੰਦਾ ਗਰਮੀ ਖਾਈ ਜਾਂਦਾ ਓਏ ਹੁਣ ਅਕਲ ਤੋਂ ਕੰਮ ਨਹੀਂ ਐਵੇਂ ਨਾ ਫੋਕੀਆਂ ਫੜਾ ਮਾਰ ਲੱਗ ਜੀ ਇੱਥੇ ਪਾਣੀ ਮਾਰ ਬਥੇਰੇ ਨੇ ਤਾਇਆ ਤਾਇਆ ਵਿਆਹ ਤਾਂ ਆਪਾਂ ਹਵੇਲੀ 'ਚ ਹੀ ਕਰਾਂਗੇ ਜਰਾ ਠਾਠ ਪਾਠ ਹੋ ਜੂ ਨਾਲੇ ਗੱਲ ਇਹ ਹੈ ਬਈ ਬੰਦੇ ਆਪਾਂ ਟੋ ਟੋ ਕੇ ਸੱਦਾਂ ਕੋਲ ਐ ਨਹੀਂ ਵੀ ਜਣਾ ਖਣਾ ਦੇ ਕੇ ਮੁੱਛਾਂ ਨੂੰ ਤੋ ਇੱਥੇ ਆ ਕੇ ਖੋਰੂ ਪਾਵੇ ਨਾ ਹੈ ਦੇਖ ਮੱਲਾ ਪਿੰਡ 'ਚੋਂ ਆਪਾਂ ਪਹਿਲੇ ਨੰਬਰ ਤੇ ਸੱਦਾਂਗੇ ਡੱਫ ਵਾਲੇ ਫਕੀਰ ਨੂੰ ਹਾਂ ਧਰਮ ਨਾਲ ਰੰਗ ਬੰਨ ਦੂ ਸੱਚੀ ਕਿਰੂ ਕਿਆਂ ਨੂੰ ਨਹੀਂ ਸੱਦਣਾ ਖਾ ਕੇ ਧੜਕਾਉਂਦੇ ਨੇ ਚੰਗਾ ਕੁੱਬੇ ਰੁੜੀ ਰੁਣੀ ਆਪਾਂ ਨੇੜੇ ਫਟਕਣ ਦਿੰਦੇ ਸਾਰਾ ਪੁੱਠੀ ਗੱਲ ਕਰਦਾ ਉਹ ਖੜ ਜਾ ਕੁੱਬੇ ਦੀ ਬੰਤੋਂ ਨੂੰ ਜ਼ਰੂਰ ਸੱਦਾਂਗੇ ਗਿੱਧਾ ਸੋਹਣਾ ਪਾਉਂਦੀ ਹੈ ਨਾਲੇ ਪੀਤੋ ਨਾਲ ਉਹਦੀ ਰੱਗ ਮਿਲਦੀ ਹੈ ਓਏ ਪਰ ਗੱਲ ਸੁਣ ਕੰਜਰਾ ਤੂੰ ਪੰਡਤ ਤੋਂ ਦਿਨ ਪਹਿਲੇ ਹੀ ਕਢਾ ਲੈ ਇਹ ਨਾ ਹੋਵੇ ਤੇਰੀ ਮਾਸੀ ਆ ਕੇ ਵਿੱਚ ਟੰਗ ਅੜਾ ਦੇ ਲੈ ਸਰਦਾਰ ਨੇ ਆਪਣੇ ਨਾਲ ਹੈ ਹੁਣ ਮਾਸੀ ਨੂੰ ਕਿਹੜਾ ਪੁੱਛਦਾ ਹੈ ਓ ਬਾਈ ਗੱਡੇ ਵਾਲਿਆ ਓ ਬਾਈ ਸਾਹਿਬ ਰੁਕੀ ਕਰਾਂ ਬੜਾ ਜਾ ਮੈਨੂੰ ਬਿਠਾਈ ਯਾਰ ਮੇਰੀਆਂ ਵੀ ਟੰਗਾ ਜਵਾਬ ਦੇ ਖੜੀਆਂ ਕਿਉਂ ਭਾਈ ਇਹ ਗੱਡਾ ਕਿਹੜੇ ਆਂਦਾ ਤੁਸੀਂ ਵੀ ਹਰਦੁਆਰੋਂ ਆਈ ਹੋ ਲੱਗਦੀ ਹੋ ਆਹੋ ਭਾਈ ਕਿਉਂ ਭਾਈ ਕੋਈ ਕਾਰਾ ਪੀਤ ਗਿਆ ਆਹੋ ਭਾਈ ਤੇਰੇ ਵਾਲੇ ਫੁੱਫੜ ਦੇ ਮਕਾਨ ਜਾ ਕੇ ਆਏ ਓਏ ਹੋਏ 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 ਇਹ ਤਾਂ ਭਾਈ ਬਹੁਤ ਹੀ ਮਾੜਾ ਹੋਇਆ ਚੁੱਪ ਕਰੋ ਭਾਈ ਚੁੱਪ ਕਰੋ ਕੋਈ ਗੱਲ ਨਹੀਂ ਇਹ ਰੱਬ ਚੰਗੇ ਬੰਦਿਆਂ ਨੂੰ ਛੇਤੀ ਮਾਰਦਾ ਪਤਾ ਨਹੀਂ ਕੀ ਗੱਲ ਹੈ ਮਾਰ ਲੱਗਿਆ ਹਾਸਾ ਪਾਸਾ ਵੀ ਨਹੀਂ ਦੇਖਦਾ ਇੱਕ ਆਪਣੀ ਗਲੱਬ ਮਾਸੀਆ ਫੁੱਫੇ ਕੁੱਟਣੀ ਨਾ ਮਰੇ ਨਾ ਮਗਰੋਂ ਲਹੇ ਸਾਰੇ ਪਿੰਡ ਨੂੰ ਸਿਰ ਤੇ ਚੱਕ ਰੱਖਿਆ ਮੈਂ ਦੱਸਾਂ ਦੂਤਰੋ ਸੰਭਾਲ ਲੈ ਫੁੱਫਿਆ ਔਤਾਂ ਦੇ ਮਾਈਕ ਮਰਾਂ ਮੂੰਹ ਨਾ ਮੱਥਾ ਚੱਕੀ ਦਾ ਹੱਥਾ ਮਾਰ ਕੇ ਸੋਟੀ ਤੇਰਾ ਵੀ ਗੰਗਾ ਪਾ ਉਹ ਮਾਸੀ ਮੈਨੂੰ ਕੀ ਪਤਾ ਸੀ ਤੂੰ ਇੱਥੇ ਧਰਨਾ ਮਾਰੀ ਬੈਠੀ ਐ ਮੈਂ ਤਾਂ ਮਾੜੀ ਚੂਲੀ ਕਰ ਬੈਠਾ ਨਹੀਂ ਮੈਂ ਤਾਂ ਇਹਦਾ ਕੁੱਤਾ ਕਾ ਮੂੰਹ ਨਹੀਂ ਕਰਦਾ ਮੈਂ ਦੱਸਾਂ ਉਹ ਤੇਰੇ ਜਰਦਿਆਂ ਦੀ ਔਤਾਂ ਦਾ ਚੱਲ ਵੇ ਵੀਰ ਚੰਗਾ ਭਲਾ ਗੱਡੇ ਤੇ ਬਹਿ ਗਏ ਸੀ ਕਿੱਥੋਂ ਗੁਲਾਬੋ ਮਾਸੀ ਨਾਲ ਪੰਗਾ ਲੈ ਬੈਠੇ ਚਲੋ ਹੁਣ ਤੁਰ ਕੇ ਜਾ ਵੜਦੇ ਆ ਸਾਡੀਆਂ ਕਿਹੜਾ ਗਾਂ ਟੰਗਾ ਦੁਖਦੀਆਂ ਗੱਲ ਨਹੀਂ ਬਾਤ ਨਹੀਂ ਕਦੇ ਅੜੀ ਕੇ ਆ ਜਾਂਦੇ ਅਸੀਂ ਵੀ ਉਹਨੂੰ ਦਿਖਾਵਾਂਗੇ ਪੰਬੂ ਤਾਰੇ ਕੀ ਗੱਲ ਹੈ ਬੇ ਬੜਾ ਹਫਿਆ ਉਹਨੇ ਓਏ ਹਫਾ ਨਾ ਤਾਂ ਹੋਰ ਕੀ ਕਰਾਂ ਐਨੀ ਬਾਟੋਂ ਤੁਰ ਕੇ ਆਇਆ ਮੈਂ ਤਾਂ ਚੰਗਾ ਭਲਾ ਗੱਡੇ ਤੇ ਬਹਿ ਗਿਆ ਸੀ ਉਹ ਗੁਲਾਬੋ ਮਾਸੀ ਨਾਲ ਪੰਗਾ ਲੈ ਬੈਠਾ ਫਿਰ ਤੁਰ ਕੇ ਆਉਣਾ ਪਿਆ ਤੈਨੂੰ ਪੰਗਾ ਲੈਣ ਦੀ ਕੀ ਲੋੜ ਸੀ ਭਲਾ ਉਹ ਪੰਗੇ ਦੀਆਂ ਗੱਲਾਂ ਛੱਡ ਤੇ ਤੂੰ ਚਾਹ ਬਣਾ ਮੈਂ ਦੱਸਾਂ ਚਾਹ ਤੇਰੇ ਸਿਰ ਚੋਂ ਬਣਾਵਾਂ ਮੱਝ ਲੈਣ ਗਿਆ ਸੀ ਕੀ ਗੱਲ ਖਾਲੀ ਮੁੜਿਆ ਆ ਓਏ ਮੈਂ ਕੀ ਕਰਾਂ ਮੈਂ ਮਗਰ ਕੱਟਾ ਸੀ ਤੇ ਮੰਗਦਾ ਸੀ 1000 ਰੁਪਇਆ ਜੇ ਕੱਟੀ ਹੁੰਦੀ ਤਾਂ ਮੈਂ ਦੇ ਦਿੰਦਾ ਪਰ ਤੇਰੀ ਗੱਲ ਹੋਰ ਹੈ ਤੇਰੇ ਮਗਰ ਤਾਂ ਮੈਨੂੰ ਕੱਟਾ ਹੀ ਚਾਹੀਦਾ ਕੱਟੀ ਨਹੀਂ ਚਾਹੀਦੀ ਛੱਡ ਨਾ ਪਰਾਂ ਓਏ ਮੈਂ ਕਿਹਾ ਗੱਲ ਤਾਂ ਸੁਣ ਗੱਲ ਕੀ ਸਵਾਹ ਸੁਣਾ
ਪਿੰਡ ਚ ਇੱਕ ਹੋਰ ਸਿਆਪਾ ਪੈ ਗਿਆ। ਕੀ ਸਿਆਪਾ ਪੈ ਗਿਆ? ਪੀਤੋ ਦਾ ਵਿਆਹ ਦਿੱਤੂ ਨਾਲ ਪੱਕਾ ਹੋ ਗਿਆ। ਓਏ ਹੋਏ, ਇਹ ਤਾਂ ਕੰਮ ਬਹੁਤ ਖਰਾਬ ਹੋ ਗਿਆ। ਹੁਣ ਮੇਰੇ ਯਾਰ ਰਾਜੇ ਦਾ ਕੀ ਹੋਊਗਾ? ਹੁਣ ਕੀ ਸਵਾਹ ਹੋਣਾ? ਸਰਦਾਰਨੀ ਨੇ ਆਪ ਤਾਂ ਦਿੱਤੂ ਨੂੰ ਹਾਂ ਕੀਤੀ ਹੈ। ਓਏ ਤੂੰ ਫਿਕਰ ਨਾ ਕਰ, ਗੁਲਾਬੋ ਮਾਸੀ ਆ ਗਈ, ਮੈਂ ਉਹਨੂੰ ਫੂਕ ਦਿੰਨਾ। ਉਹ ਇਹੋ ਜਿਹਾ ਪੁਆੜਾ ਪਾਊਗੀ, ਸਾਰਾ ਚੁੱਗਾ ਚੌੜ ਕਰ ਦੂਗੀ। ਸੁਣ ਲੈ, ਹੁਣ ਮੈਂ ਇਹ ਵਿਆਹ ਨਹੀਂ ਹੋਣ ਦੇਣਾ। ਨਾ ਤੂੰ ਡਿਊਟੀ ਲੱਗੀ ਐ। ਮੈਂ ਜਾਨੀ ਆ ਸਰਦਾਰਨੀ ਕੋਲ। ਮੈਂ ਖੜ ਜਾ ਐਵੇਂ ਆਵਾ ਤਵਾ ਬੋਲ ਬੈਠੇਗੀ? ਤੂੰ ਇੱਥੇ ਬੈਠਾ ਸੂਈ ਕੁੱਤੀਆਂ ਨੂੰ ਘੁਰ ਘੁਰ ਕਰੀ ਜਾਈ। ਮੈਂ ਦਿੰਨੀ ਆ ਪੁੱਠਾ ਗੇੜਾ। ਚੜ ਹਰੀ ਰਹੇ ਹਵੇਲੀ ਨੂੰ ਭਾਗ ਲੱਗਣ, ਸਭੇ ਮੁਰਾਦਾਂ ਪੂਰੀਆਂ ਹੋਣ। ਬੜੇ ਵੇਲੇ ਸਿਰ ਆਈ ਆ ਗੁਲਾਬੋ। ਲੈ ਸੋਨੀ ਭਗਤ, ਗੁਲਾਬੋ ਲਈ ਵੀ ਪਿੱਪਲ ਪੱਤੀਆਂ ਕੱਢ ਦੇ। ਅੱਛਾ ਜੀ। ਸਤਿ ਸ੍ਰੀ ਅਕਾਲ ਸਰਦਾਰਨੀ ਜੀ। ਲੈ ਗੁਲਾਬੋ, ਮੈਂ ਪੀਤੋ ਦਾ ਵਿਆਹ ਕਰ ਦਿੱਤਾ, ਹੁਣ ਮੇਰਾ ਫਰਜ਼ ਪੂਰਾ ਹੋਇਆ। ਚਲੋ ਜਾਣੇ ਸਰਦਾਰਨੀ ਜੀ, ਊਂ ਤਾਂ ਤੇਰਾ ਹੀ ਹੱਕ ਬਣਦਾ। ਪੀਤੋ ਨੂੰ ਤੂੰ ਪਾਲਿਆ, ਪਲੋਸਿਆ, ਵੱਡਾ ਕੀਤਾ, ਸ਼ਾਬਾਸ਼ ਤੇਰੇ। ਪਰ ਸੁਣ ਸਰਦਾਰਨੀ, ਕਿੱਥੇ ਦਿੱਤੂ ਤੇ ਕਿੱਥੇ ਮੇਰੀ ਪੀਤੋ? ਅੱਛਾ, ਪਰ ਦਿੱਤੂ ਤਾਂ ਕਹਿੰਦਾ ਸੀ ਮੇਰੇ ਨਾਲ ਪੀਤੋ ਮੰਗੀ ਹੋਈ ਹੈ। ਇਹ ਸਭ ਢਹਿ ਜਾਣੇ ਨਾਰੇ ਦੀ ਕਰਤੂਤ ਹੈ। ਚਿਲਮ ਪੀ ਕੇ ਮੂੰਹ ਚੋਂ ਕੱਢਦੀ ਹੋ ਕੋਈ ਕਸੂਤੀ ਗੱਲ, ਹੁਣ ਭੁਗਤਣੀ ਮੈਨੂੰ ਪਊ। ਮਾਂ, ਮਾਂ ਮੈਂ ਬਾਹਰ ਚੱਲਿਆ। ਕੱਲਾ ਹੀ ਪੁੱਤ? ਘਰੇ ਵੀ ਤਾਂ ਮੈਂ ਕੱਲਾ ਹੀ ਹਾਂ ਮਾਂ। ਬੜਾ ਲੋੜਾ ਹੋਇਆ ਸਰਦਾਰਨੀ ਜੀ, ਕਾਕੇ ਦਾ ਤਾਂ ਮੂੰਹ ਹੀ ਉੱਤਰ ਗਿਆ, ਜਿਵੇਂ ਦੇਹ ਨੂੰ ਘੋਣ ਲੱਗ ਗਿਆ ਹੋਵੇ। ਵਾਹ, ਮੈਂ ਮਰ ਜਾਂ ਜਦੋਂ ਆਇਆ ਤੇ ਲਸ ਲਸ ਕਰਦਾ ਤੀ। ਇਹ ਹਵੇਲੀ ਦੇ ਭਾਗ ਹੀ ਚੰਦਰੇ ਨੂੰ ਗੁਲਾਬੋ, ਇਹਦੀ ਝੋਲੀ ਵਿੱਚ ਖੁਸ਼ੀਆਂ ਬਹੁਤ ਹੀ ਦੇਰ ਨਹੀਂ ਟਿਕਦੀਆਂ। ਮਾੜੀ ਜਿਹੀ ਆਸ ਬੱਝੀ ਸੀ, ਉਹ ਵੀ ਖੁਸ਼ਦੀ ਦਿਸਦੀ ਹੈ। ਲਖਨ ਦੀਆਂ ਡੰਡੀਆਂ ਵੇ ਸਾਰੇ ਪਿੰਡ ਵਿੱਚ ਵੰਡੀਆਂ ਵੇ, ਗੱਲਾਂ ਛੱਜ ਪਾ ਛੰਡੀਆਂ ਵੇ, ਗੱਲ ਸੁਣ ਛੱਲਿਆ ਹੋਲਾ ਵੇ, ਤਾਰਕ ਕੀਤਾ ਹੋਲਾ। ਸਭ ਕੁਛ ਹੁੰਦਿਆਂ ਹੋਇਆਂ ਮੈਂ ਪੀਤੋ ਨੂੰ ਨਹੀਂ ਪਾ ਸਕਦਾ।
इश्क दी हार ही मिठी हुंदी है बाबे ओ, ते जुदाई हशर तीक रहिंदी है। नहीं चन्या, मैं तुम्हें जुदाई बर्दाश्त नहीं होती और ना ही मैं तेरे आंगन जोग ले सकना। कल मैं तेनू समझाना सा, आज मैं खुद इन्हां रवायतां इन्हां बंधनां च फस गया। मैं इन्हां बंधनां नूं तोड़ देना चाहना सा, पर इन्हां ने मैनूं तोड़ दिता है। सबर कर, सब ओदी रजा है। हौसला रख। पीतो ध्यान नाल काम करया करना, एडी काल का दी है किते उंगली ना बढ़ा ली। सरदारनी जी मत्था टेकदा। सरदारनी जी जिउंदा रह दित्तू। आपां दे ने तरीक पक्की करती, माड़ा जिहा सगना दा गुड़ लिया आया सी। दित्तू तू गुलाबो नाल गल कर लई है? हां जी हां, सब गल होगी, सब कुछ फिट फाट है। ਵਧਾਈਆਂ। ਵਧਾਈਆਂ ਮਾਂ? ਕੁਝ ਨਹੀਂ ਬੇਟਾ, ਦਿੱਤੂ ਤੇ ਪੀਤੋ ਦੇ ਵਿਆਹ ਦੀਆਂ ਵਧਾਈਆਂ। ਛੋਟੇ ਸਰਦਾਰ ਜੀ, ਮੇਰਾ ਤਾਂ ਪੀਤੋ ਨਾਲ ਬਚਪਨ ਤੋਂ ਹੀ ਪਿਆਰ ਹੈ। ਮੈਂ ਤਾਂ ਇਹ ਦਿਨ ਕਦੋਂ ਦਾ ਡੀਕਦਾ ਸੀ, ਪਰ ਸਰਦਾਰਨੀ ਜੀ ਦੀ ਕਿਰਪਾ ਨਾਲ ਇਹ ਦਿਨ ਹੀ ਅੱਜ ਆਇਆ। अपनी इज्जत सब नू प्यारी हुंदी है। मैं छोटे करके चुप रहा, हाले भी वेला सामलो, फिर कहूंगे हवेली दा इको चिराग बुझ गया। की बकवास करी जाना है, मैं लेनी है राजे दी खबर। तू मेरे सामने बोल दे, मैनू जोर दिखाना है, एहो सिखे तू बाहर जाके चंगी शान बताउण लग गया अपनी मां दी, हवेली दी, उच्चे खानदान दी। इस जनीवा की मां, एक घटिया बंदा मेरा मजाक उड़ावे, मैनू ललकार है और मैं चुप रहा। तू क्यों मेरी खुशियां नु अग लाउना बेटे? मां मैं तेनू उड़ीकती रही कि तू आवेगा, मेरा सिर उच्चा करेगा, मेरा सहारा बनेगा, पर तू तो मेरी सदरां नु साड़ के सुआ कर दिता। इस तो चंगा होंदा तू ना ही आउंदा, ते मैं तेनू उड़ीकती उड़ीकती मर जांदी। नहीं मां, इंज ना कह, मैं कदे तेरी गल नहीं मोड़ी, तू जो कह मैं वही कीता, लेकिन मेरे को बर्दाश्त नहीं हो सकया कोई मेरे वांगू नू देखे, मेरी अखां सामने ओहदे विआह दी गल करे, ओनू छूए, ओनू हाथ लाए, मैं जर नहीं सकता मां, मैं जर नहीं सकता। राजा
पीतो आज मैं तेथों कुछ मंगना है। मैथों मैं एडी वड्डी सरदारनी नु की दे सकती हूं? मेरी लाश तेरे हाथ पीतो, मैं तेथों अपने एको एक पुत्ती पीख मांगदी हूं। मैनु पहले पता सी कि मेरे नाल यही होना। मैं छोटे सरदार जी नु बड़ा रोकया के नहीं हो सकता, पर उन्हें मेरी इक ना मन्नी। मैंने झूठे लारे लाए ते राह विच छड़ दिता। दोष मेरा नहीं सरदारनी जी, थोड़े पुत दा है। मैं मजबूर हाँ पीतो। बस यही चाहते हो तुसी? हाँ पीतो, सानू कोई ना कोई समझौता तो करना ही पवे। समझौता? किसे दिया सदरा दा खून करके समझौता, किसी दा प्यार लुट के समझौता? हे केड़ा न्याय सरदारनी जी, मैं ता चोरी अड के तेथों भीख मंगदी हां। ए मेरे ते बहुत वड्डा एहसान होवेगा। एहसान कदा सरदारनी जी? तुहाडा हुक्म मनना ता मेरा फर्ज है। मैंने तो जान दा दुख नहीं, दुखता है कि मैं इस घर दे दिले तो सिर उच्चा करके नहीं जा रही। पीतो, मैं तेनु इस हवेली च धीआं वांग रखे, जो तेरे जी चाहुंदा इस हवेली विचों लै जा, पर इत्थों चली जा, रब दे वास्ते चली जा। मेरे ते है ही की सरदारनी, मैं तो चंद्रा रुक जेड़ा दूर भी अबान संसार विच पलिया, जिदी कदे किसे सार ना पुछी। तेरी कनी छां थले जेड़े दो दिन में कट्टे, उन्हां लई मेहरबानी। मैं कंडियाली थोर वे सजना, मैं कंडियाली थोर वे सजना, उकी किते कुराहे से माली सिंजिया, मैनू ना कोई सिंजना चाहे। मैं ओ चंदरी जिस दी लिया कहारा,
पत खावण ले ले बाबे जी बाबा मैं तेरे डेरे पक्की खूही लवा दूंगा तेनू बदाम ते मेवे खवाऊंगा तेरे चेलियां नू जांगे ते कुर्ते बनवा दूंगा बाबा मेरा काम करवा दे जय पैरो बच्चा संतन मेवे मिश्री बदाम दाखा नहीं शक्ते होर की छक दिया बाबा ओ ता जंगलां च सोम रस शक्ते ने ओहो पर बाबा मैं ता सोडे वास्ते गन्ने दे रस दा कड़ा ले आया ਹੁਣ ਤੁਸੀਂ ਐ ਕਰਿਓ ਇਹਦੇ ਵਿੱਚ ਕਿੱਕਰ ਦਾ ਸੱਗ ਪਾ ਕੇ ਦੱਬ ਦਿਓ 15 ਦਿਨਾਂ ਬਾਅਦ ਆਪੇ ਸੋਮਰਾਜ ਬਣ ਜਾਊਗਾ ਜੈ ਪੋਲੇ ਸ਼ੰਕਰ ਮੈਂ ਸੰਤਾਂ ਨੂੰ ਚੇੜਾ ਕਰਦਾ ਉਹ ਮੈਂ ਕਿਹਾ ਬੰਦ ਤਾਂ ਛੇਤੀ ਆ ਕਿਤੇ ਬਾਬੇ ਦੀ ਧੂਣ ਨਾ ਪੁੱਜੇ ਵੇ ਆਉਣੀ ਆ ਛੇਤੀ ਆ ਛੇਤੀ ਛੇਤੀ ਆ ਇਹ ਇੱਕ ਓਹ ਬਹਿ ਜਾ ਇਹ ਆ ਜੀ ਮੇਰੀ ਬੰਦ ਤੋਂ ਕੀ ਕਸ਼ਟ ਹੈ ਦੇਵੀ ਉਹ ਮੈਂ ਕਿਹਾ ਕੁੰਡ ਚੱਕ ਦੇ ਫੂਕ ਦੇ ਸ਼ਾਇਦ ਤੇਰਾ ਮੂੰਹ ਦੇ ਕੇ ਬਾਬਾ ਜੀ ਨੇ ਕੋਈ ਮੰਤਰ ਪੜਨਾ ਹੋਵੇ ਦੇਖ ਲਓ ਬਾਬਾ ਜੀ ਸਾਦਾ ਤਾਂ ਕਾਦੀ ਸੰਗ ਦੇਵੀ ਬਾਬਾ ਜੀ ਸੰਗ ਦੀ ਹੈ ਮੈਂ ਦੱਸਦਾ ਅਸਲ ਵਿੱਚ ਨਾ ਸਾਡੇ ਬਾਬਾ ਜੀ ਉਹ ਨਹੀਂ ਹੁੰਦਾ ਮੈਂ ਸਮਝ ਗਿਆ ਇਸ ਨੂੰ ਇੱਕ ਕਾਲਾ ਕੁੱਕੜ ਔਰ ਵਲੈਤੀ ਸ਼ਰਾਬ ਦੀ ਬੋਤਲ ਦੇ ਕੇ ਸਾਡੇ ਡੇਰੇ ਭੇਜ ਦਵੀਂ ਤੇ ਬਾਬਾ ਜੀ ਮੈਂ ਫੇਰ ਕੀ ਕਰੂੰਗਾ ਮੂਰਖ ਤੂੰ ਘਰ ਦੀ ਰਾਖੀ ਕਰੀ ਮੈਂ ਬੰਤੋਂ ਨੇ ਇੱਕ ਮੰਤਰ ਸਿਖਾਣਾ ਹੈ ਉਹ ਤਾਂ ਕਿਤੇ ਰੱਬ ਦੀ ਕੁਦਰਤ ਹੈ ਸਾਡੇ ਜਵਾਗ ਨਹੀਂ ਹੁੰਦਾ ਮੈਂ ਤੈਨੂੰ ਪਛਾਣ ਲਿਆ ਮੈਂ ਦੱਸਾਂ ਤੂੰ ਉਹੀ ਹੈ ਨਾ ਜਿਹਨੂੰ ਮਾਨਸਾ ਦੀ ਪੁਲਿਸ ਨੇ ਤੈਨੂੰ 3 ਵਾਰੀ ਕੁੱਟਿਆ ਤੇ 4 ਤੇਰੇ ਖਿਲਾਫ ਕੇਸ ਬਣ ਚੁੱਕੇ ਆ ਬੜਾ ਵੱਡਾ ਬਣਿਆ ਫਿਰਦਾ ਮੈਂ ਖਾ ਜਾਊਂਗਾ ਤੂੰ ਬੜਾ ਫਿਰਦਾ ਮੈਨੂੰ ਹਾਂ ਮੈਂ ਸਾਰਿਆਂ ਨੂੰ ਖਾ ਜਾਊਂਗਾ ਵੱਡਾ ਬਣਿਆ ਫਿਰਦਾ ਸਾਰਾ ਤੇਰਾ ਚਾਰਜਰ ਖਰਾਬ ਕਰਨ ਲੱਗੇ ਸੀ ਮੈਂ ਦੱਸਾਂ ਹਵੇਲੀ ਦੀ ਸੇਵਾ ਕਰ ਕਰਕੇ ਮੇਰੀ ਪੀਤੋ ਦੀਆਂ ਤਲੀਆਂ ਘਸ ਗਈਆਂ ਤੇ ਤੂੰ ਉਹਨੂੰ ਨੰਗੇ ਪੈਰੀ ਤੋੜਤਾ ਚੰਗਾ ਨਿਆਮ ਫੋਟ ਜਾ ਵੱਡੀ ਦਿਆ ਕਲ ਯੁਗ ਆ ਗਿਆ ਜੈ ਖਣ ਸਾਧ ਵੀ ਦੀਵੀਆਂ ਨਾਲ ਖਿੰਦੇ ਫਿਰਦੇ ਨੇ ਬੇ ਮਰੇ ਜੇ ਖਹਿਣਾ ਤਾਂ ਆਪਦੇ ਹਾਣ ਦੇ ਨਾਲ ਖੈ ਟੁੱਟ ਜਾਣਾ ਮੇਰੀ ਨਾਸ ਹੀ ਡਲਾ ਦਿੱਤੀ ਸਭ ਮਿਲ ਕੇ ਖੁਪਾਏ ਵਡਾ
हे सच्चे पातशाह करीब नवाज हे बख्शना तू हमेशा मेरे ते मेहर करता रहे हैं। मैं ते तू अपने पुतियां खुशियां मांगती हूं हे वाहेगुरु मेरी चोली पर दे गुलाबो मैं ता तेरी सुखा मंगन आई हां परमानी मैनू पता है तू डोली हुई है आ गुलाबो ऊ ता करे कराए महाराज सरदार नी पर देखी तू पीतो नाल बड़ी बुरी कीती मेरे हालात ही एहो जे हो गए सी गुलाबो मैं उसनु हवेली विच नहीं सी रख सकदी सोच सरदार नी तू गुरु दे घरे खड़ी है कुवारी कुड़ी है लोक 3900 गल्ला बनाउणगे ना मैं डुबड़ी गुलाबो किते उजड़ गई थी तू मैनु स्नेहा कल दी आपा राय कर दे माड़ा मोटा लैण देण पर मैं ता कसर नहीं छड़ी ओ दे सामने रुपईयां दा ढेर ला देता ओ न्याणी कार बिहार की जाने सरदारनी तू मैनु सादी हाले डुल्ले वेरां दा की विगड़िया तू हुण दस दे मछोरां दे घर इयों नहीं बसदे सरदारनी जी सौदे हुंदे ने सौदे चल मेरे वल्लों भी सौदा समझ बोल किन्ना धन चाहीदा धन मैं की करना सरदारनी मैं कड़ा व्यापारी हाँ मैनू तो न्याइया वाले चार किले दे दे न्याइया वाले चार किले बहुत वड्डी कीमत मंगी है गुलाबो बहुत वड्डी हवेली दे परदे कज्जण लई चार किले तो कुछ भी नहीं सरदार नी सद पटवारी लवा कागज ते गूठा क्यों दे आई पुठा गेड़ा बे सिट परा परना ਪਰਾ ਮਾਰ ਚਲਾ ਕੇ ਆ ਹੁੱਕਾ ਜੱਟਾਂ ਦਾ ਪੁੱਤ ਹੈ ਕੀ ਵਜਾ ਬਗਾੜੀ ਹੈ ਨਹੀਂ ਤੈਨੂੰ ਤਾਂ ਮੈਂ ਕਦੇ ਚੰਗਾ ਹੀ ਨਹੀਂ ਲੱਗਿਆ ਜਾ ਕੇ ਸਾਂਭ ਲੈ ਨਿਆਈ ਵਾਲੇ 4 ਕਿੱਲੇ ਦੇ ਮੁੱਛਾਂ ਨੂੰ ਤਾਓ ਸਰਦਾਰ ਬਣਾਤਾ ਤੈਨੂੰ ਬਗਾਨੀ ਸ਼ਾਹ ਤੇ ਮੁੱਛਾਂ ਨੂੰ ਤਾਓ ਦੇਵਾਂ ਬੇ ਬਗਾਨੀ ਕਾਦੀ ਤੇਰੀ ਹੋ ਗਈ ਡੁੱਚਣਾ ਸਰਦਾਰ ਨੇ ਨਾ ਬਚਨ ਕਰਤਾ ਆਥਣੇ ਵਕੀਲ ਦਾ ਕਾਗਜ਼ ਘਰੇ ਹੀ ਆਜੂ ਦੇ ਗਲਾਬੋ ਨੂੰ ਸੀਸਾ ਸੌਖਾ ਸੌ ਤੇਰੀ ਆ ਤਾਂ ਤੂੰ ਬਾਲਾ ਚੰਗਾ ਕੀਤਾ ਗਲਾਬੋ ਹੁਣ ਆਪਾਂ ਪੀਤੋ ਦਾ ਵਿਆਹ ਗੱਜ ਵੱਜ ਕੇ ਕਰਾਂਗੇ ਤੇ ਤੂੰ ਨਾਲ ਫਿੱਟੇ ਮੂੰਹ ਤੇਰੇ ਮੈਂ ਫਿਰ ਆ ਨੱਥ ਕਢਾਉਣ ਨੂੰ ਤੇ ਤੂੰ ਫਿਰ ਇਹ ਨੱਕ ਵਢਾਉਣ ਨੂੰ ਫੂਕ ਦੇ ਚਲਮ ਤੇਰਾ ਦਿਮਾਗ ਸੁਣ ਕਰਤਾ ਸੁਣ ਪੀਤੋ ਬਣੂ ਰਾਜੇ ਦੀ ਰਾਣੀ ਦੇਖੀ ਗੁਲਾਬੋ ਕਿਵੇਂ ਲਾਉਂਦੀ ਐ ਸਮਾਨ ਨੂੰ ਟਾਕੀ ਪੁੱਤ ਇਸ ਉਜਾੜ ਚ ਤੂੰ ਕੱਲੀ ਹੋਈ ਬੇਰੀ ਠਾਂ ਬੈਠੀ ਐ ਨਾ ਤੂੰ ਬਾ ਬਾ ਕਰਦੀਆਂ ਰੋਈਆਂ ਚ ਕਾਹਤੇ ਰੋਣੇ ਤੇਰੀ ਮਾਸੀ ਮਰਤਾ ਨੀ ਗਈ ਦੱਸ ਤਾਂ ਸਹੀ ਤੈਨੂੰ ਕੀ ਚਾਹੀਦਾ ਮੈਨੂੰ ਕੁਛ ਨੀ ਚਾਹੀਦਾ ਮਾਸੀ ਮੈਨੂੰ ਪਤਾ ਤੈਨੂੰ ਕੀ ਦੁੱਖ ਹੈ ਸਰਦਾਰਨੀ ਨੇ ਤੈਨੂੰ ਘਰੋਂ ਕੱਢਤਾ ਪਰ ਰਾਜੇ ਦੇ ਦਿਲ ਚੋਂ ਤਾਂ ਨੀ ਕੱਢ ਸਕਦੀ ਰਾਜੇ ਨਾਲ ਤੇਰੇ ਸੰਯੋਗ ਧੁਰ ਤੋਂ ਹੀ ਜੁੜੇ ਨੇ ਤੂੰ ਹਵੇਲੀ ਦੀ ਮਾਲਕਣ ਹੈ ਨਾਲੇ ਸਰਦਾਰਨੀ ਨੇ ਸਾਰੀ ਉਮਰ ਤਾਂ ਨਹੀਂ ਬੈਠੇ ਰਹਿਣਾ ਇਉਂ ਆਖ ਮਾਸੀ ਉਹਨੇ ਮੈਨੂੰ ਧੀਆਂ ਵਾਂਗੂ ਪਾਲਿਆ ਉਹ ਮੇਰੀ ਮਾਂ ਹੈ ਮਾਂ ਥੋ ਉਹਨੂੰ ਤੂੰ ਮਾਂ ਕਹਿੰਦੀ ਹੈ ਤੇਰੀ ਮਾਂ ਉਹ ਸੀ ਜਿਹਨੂੰ ਸਰਦਾਰਨੀ ਦੀ ਹਵੇਲੀ ਖਾ ਗਈ ਮੇਰੀ ਮਾਂ ਹਵੇਲੀ ਚ ਕੀ ਕਹਿ ਰਹੀ ਹੈ ਮਾਸੀ ਹਾਂ ਤੇਜੂ ਤੇਰੀ ਮਾਂ ਮੇਰੀ ਭੈਣ ਧੀਏ ਉਹ ਕਾਲੀ ਬੋਲੀ ਰਾਤ ਮੈਂ ਤੂੰ ਕਦੇ ਨਹੀਂ ਭੁੱਲਣੀ ਜਦੋਂ ਬੁੱਕੀ ਬੁੱਕੀ ਰੋਂਦੀ ਮੇਰੇ ਕੋਲ ਆਈ ਤੇਜੋ ਕੀ ਹੋਇਆ ਤੈਨੂੰ ਉਹ
हवेली च की होया हवेली च की किता तू हवेली च मैं कुछ नहीं किता हा? सौ तेरी गुलाबो मैं कुछ नहीं किता दस तो सही सरदार हाँ सरदार सरदार ने मेरी पत लूट ली सरदार ने मैं उसका खून पी चुकी गोली बजी सरदारनी सरदारनी मेरा मेरी जान ले लूं मेरे टोटे टोटे कर दूं मेरा खून पी जो जान दे गुलाबों मैंने जान नहीं खर्चा दे जो दे जो दे जो मैंने जान दे गुलाबों मैंने जान दे नहीं खर्चा दे जो तेरे मेरे सौ मैं नहीं पी जो तो बात से खर्चा डुबड़ी है मैंने जीना मैंने खर्चा सही हवेली आला ना मैं आपने डुबड़ी हूँ मैं जीना गुलाब डुबड़ी है मेरी गाथा छोड़ तो ही कारण है मैंने जीना दे जो नहीं दे जो नहीं दे जो जो आ की किता तू हवेली आ लियो ककदा रहे तोड़ा तुसी मेरी मां जाए पैर नु खा गए तोड़ा मरिया मेट हो जे मैं बदला लैण दी ठाण के इस पिंड विच आई ते अमली नारे ते चादर पाई तैनू पंज साल बाद इस पिंड विच लैके आई हवेली च मछोर बना के रखाया तैनू इस हवेली दी सरदार नहीं बनाउण लई जदों मैं इस हवेली च वड़दी आं ते अजो दी रूह मेरे ते फटकारा पाउंदी है जद तक तू अपनी मां दा बदला नहीं ना लैंदी थी है मेरा अकाल जा ठंडा नहीं होणा कौन है पेदो पेदो तू बड़ा चंगा किता आ गई देख पेदो रोसा ठीक नहीं तू मेरे को दूर क्यों खड़ोती है अच्छा मैं पेदी मैं अपने कन्ना नु हाथ लाना मैं हुण नहीं पिया तू मेरे कोला पेदो मैं दुनिया I'm sorry, ma'am. Ma'am. Raja. No. आ मेरे राजा अज शगना दी लोड़ी है सारा पिंड तेनु उड़ीकदा है तेरे बिना उन्हां दा कादा मौज मेला मां बेले बिना की मेले देख पुत मैं चाहनी हां अज तू अपने बाप वांग बड़ी शान नाल हवेली विचों बाहर निकल चंगा मां जिवें तू कहनी है मैं उंज करांगा बीबी दे लोड़ी तेरी जीवे जोड़ी बीबी दे लोड़ी तेरी जीवे जोड़ी लोड़ी वालड़े अवीरा तेरा सोने दा चीरा लोड़ी वालड़े अवीरा तेरा सोने दा चीरा Thank you.
अच्छा पुत मां मैं ओए कीता ना जिवें तू चाहनी सा ना लिबास अशान खानदान दी मर्यादा नु हुण तां तू खुश है ना पक्का पक्का देखते हुए मैं बाय गुड नाइट की मेरा गुस्सा उत्ते कट रही है केहो जा जिगरा है तेरा पुत्तियां खुशियां खो रही है मावां तां पुत्तां दे शगन मनाउंदियां ने जिंद वार दिंदियां ने और तू हवेली दी फोकी शान लई अपना सब कुछ उजाड़ रही है जे तेरे कोल ए भी ना रहा फिर की करेंगी हाले भी कुछ नहीं बिगड़िया स्वरूप वेला सांभ लै नहीं तो पछतावेगी हवेली आलियो बस दे रहो भंडारे भरे रहन बाबे दिया मेरा होन लाए सरदारनी तेरा सुनेहा मिलिया मैं तो अड्डिया नु थुक ला के भज्जी हुई आई आ गुलाबो अज मैं तेरे नाल जरूरी गल करनी है कह के ता देख सरदारनी अंबरा तो तारे तोड़ ले आऊं जा फिर पीतो नु हवेली च लाया मैं अपने चन वर्गे पुत दा मुंह उतरे नहीं देख सकती बल्ले बल्ले सरदारनी जी ला दा दुख मापे नहीं चल सकदे मेरी पीतो जदों दी हवेली चो गई है अंधी रह गई बेचारी मैं जिगर दे टोटे ले हवेली दे चिराग ले सब कुछ कुर्बान कर सकदी जा ना गुलाबो मेरी पीतो नु लाया मां दा कलेजा तेरा मैं बलिहारी जावा सरदारनी जी मैं हुणे जाके पीतो नु लेके आई राजे पुत्त नाल पीतो दी जोड़ी रब ने बनाई है मैं हुणे जाके पीतो नु लेके आई सरदारनी जी मां मां मैं की सुनदिया हां पुत्त मैं पीतो नु हवेली च बुलाया तेरे लई मां मां ए तू कह रही हां पुत ए मेनू बहुत पहला कर लेना चाहिदा सी मां यकीन नहीं हो रहा एडे वड्डे खानदान दियां पुरानियां रवायतां ओ बंधन तू किवें तोड़ दित्ते रीता रिवाज तो बिना जीवया जा सकदा पुत पर प्यार तो बिना नहीं वाह नी सरदारनी है वाह मन गए तेनू महाराज तेनू होर भी बधा दे ओ मासी की हो गया की पलटाता मैं क्या मासी की उल्ट पुल्ट करी जानी है 60 साल दी होगी हुन ता बैब ता छड़ दे तू ता ऐ हसी जानी है जिवें तेनू हवेली मिल गई हुंदी है सुनेगा ता पटवी जणे वांगू टप्पेगा सारा कुब निकल जू तेरा मैं क्या मासी जे ऐ कर दे ते तेनू नैणा दी भी मंग पूजा दस की गल है बे मेरी पीतो बन गई राजे दी राणी अच्छा सरदारनी ने ओदा ब्याह राजे नाल करना मन लिया ओए होए ए ता स्वाद आ गया जे तू जा रहा हरामिया कपड़े धोणा हां ले वे कुपा नी तू मिस्त्री करके जानी मित्रा दे नून दी डली टाणा टाणा ना डा डाल ले यार ओ सोनू दस तू बेलियो आपे पल्ला मैनू ओ सोनू दस तू बेलियो ओ की हो गया तेरे कुपिया कुछ लड़ गया तेरे ओ मैं क्या तेरा कड़मचू बोल गया ले मेरा बोल लिया कड़मचू ओए सरदारनी राजे दा ब्याह प्रीतो नाल करन वास्ते मन की बेली आ मन की बेली ओए ओ मैं तेरे कसन मार के ढिड च कुत्ती पा दूं तेरे ओ मैं कहना जे गिच्ची मरोड़नी है तो जाके गुलाबो मासी दी मरोड़ जिने तंदूकरा कीता जदों गुस्सा आउंदा मेरी गिच्ची फड़ के बह जांदा है जे मैं करदा बकरा हुन्ना ओ सातों गल नी छपाई जांदी मुंह ते सुनाउंदे मित्रो ना पगा ते ना बोल ना चक्या गंडासा ते ना चलाईया छवियां ना गोली ना बारूद जितली ना जंग नी चल चंगा हो
ਹੁਣ ਤਗ ਮਾ ਲਮਕਾਵਾ ਤੇਰੇ ਜਾ ਵੇ ਨਾ ਕਦਰਿਆ ਤੂੰ ਨਾ ਖੁਸ਼ ਹੋਇਆ ਕਦੇ ਚਾਰ ਕਿਲਿਆਂ ਦਾ ਮਾਲਕ ਬਣਾਤਾ ਪੀਤੋ ਮੇਰੀ ਸੋਹਣੀ ਧੀ ਤੇਰੇ ਤਾਂ ਭਾਗ ਹੀ ਖੁੱਲ ਗਏ ਧੀਏ ਦੇ ਮਾਸੀ ਨੂੰ ਸੀਸਾਂ ਸਰਦਾਰਨੀ ਨੇ ਤੈਨੂੰ ਹਵੇਲੀ ਚ ਬੁਲਾਇਆ ਮੈਂ ਨੀ ਹਵੇਲੀ ਚ ਜਾਣਾ ਮਾਸੀ ਪੀਤੋ ਇਹ ਕੀ ਕਹਿੰਦੀ ਹੈ ਕੀਤੇ ਕਿਰਾਏ ਤੇ ਪਾਣੀ ਫੇਰਨ ਲੱਗੀ ਹੈ ਅਕਲ ਕਰ ਕੁੜੀਏ ਅਕਲ ਚੁਗੇ ਚਗਾਏ ਮੋਤੀ ਨਾ ਰੋੜ ਰੋੜ ਜਾਣ ਮੋਤੀ ਅੱਗ ਲੱਗੇ ਹਵੇਲੀ ਨੂੰ ਸੁਣ ਲੈ ਕੁੜੀਏ ਮੈਂ ਤੈਨੂੰ ਹਵੇਲੀ ਚ ਲਿਜਾ ਕੇ ਛੱਡੂ ਭਾਵੇਂ ਹੇਠਲੀ ਉੱਤੇ ਹੋ ਜਾਏ ਹੇਠਲਾ ਉੱਤੇ ਤਾਂ ਹੋ ਕੇ ਰਹੂਗਾ ਫੱਫੇ ਕੁੱਟਣੀ ਹੈ ਕਿੱਟੇ ਭੰਨ ਦੂੰ ਤੇਰੇ ਓ ਕੀ ਕਰਦਾ ਬੱਲਾ ਓ ਤੇਰੀ ਪੀਤੋਂ ਮੇਰੀ ਹੈ ਉਂਗਲੀ ਲਾ ਕੇ ਦੇਖ ਤੇ ਹੱਥ ਨਾ ਵੱਢ ਦਾਂ ਭੱਗ ਜਾ ਇਥੋਂ ਮਾਰ ਕੇ ਸੋਟੀ ਕਪਾਟ ਖੋਲ ਦੂੰ ਵੱਡਾ ਆਇਆ ਪੀਤੋਂ ਦਾ ਲੱਗਦਾ ਪੀਤੋਂ ਮੇਰੀ ਹੈ ਹਵੇਲੀ ਦੀ ਸਰਦਾਰਾਂ ਦੀ ਹੈ ਨਹੀਂ ਪੀਤੋਂ ਨਾ ਤੇਰੀ ਹੈ ਨਾ ਹਵੇਲੀ ਦੀ ਨਾ ਸਰਦਾਰਾਂ ਦੀ ਪੀਤੋਂ ਦਿੱਤੂ ਦੀ ਹੈ ਜਾ ਦਿੱਤੂ ਸਵੇਰੇ ਜੰਜ ਲਾਇਆ ਤੇ ਮੇਰਾ ਡੋਲਾ ਇਸ ਘਰ ਚੋਂ ਲੈ ਜਾ ਪੀਤੋ ਤੇਰੀ ਅਮਾਨਤ ਹੈ ਸੁਣ ਲਿਆ ਬੁੜੀਏ ਹੁਣ ਬੋਲ ਵੱਡੀ ਠੇਕੇਦਾਰਨੀ ਬਣੀ ਫਿਰਦੀ ਸੀ ਪੀਤੋ ਦੀ ਹੈਂ ਕੁੜੀਆਂ ਦੀ ਤਜਾਰਤ ਬਿਟੇ ਮੂੰਹ ਮਾਰ ਕੰਧ ਨਾਲ ਟੱਕਰ ਲੁੱਟੀ ਗਈ ਵੇ ਪਿੰਡਾ ਹਾਏ ਨੀ ਤੇਜੋ ਮੈਂ ਤੈਨੂੰ ਕੀ ਜਵਾਬ ਦੇਊਂ ਨੀ ਮੁੰਨੜੀਏ ਤੂੰ ਇਹ ਕੀ ਕੀਤਾ ਕਿਹੜੇ ਜਨਮਾਂ ਦਾ ਬਦਲਾ ਲਿਆ ਮੈਥੋਂ ਮੈਂ ਤੇਥੋਂ ਬਦਲਾ ਨਹੀਂ ਲੈ ਰਹੀ ਮਾਸੀ ਮੈਂ ਹਵੇਲੀ ਤੋਂ ਸਰਦਾਰਾਂ ਤੋਂ ਬਦਲਾ ਲੈ ਰਹੀ ਹਾਂ ਜਿਵੇਂ ਉਹਨਾਂ ਨੇ ਮੇਰੀ ਮਾਂ ਨੂੰ ਕੁਲ ਪਾਇਆ ਮੈਂ ਉਵੇਂ ਉਹਨਾਂ ਨੂੰ ਕੁਲ ਪਾਵਾਂਗੀ ਬੇ ਤੂੰ ਖੜਾ ਖੜਾ ਕੀ ਦਾੜੀ ਜੀ ਖੁਰਚੀ ਜਾਂਦਾ ਕੁਛ ਹੱਥ ਪੱਲਾ ਹਲਾ ਕੁਛ ਕਰ ਨੀ ਤੇਰੇ ਢਿੱਡ 'ਚ ਕੋ ਗੱਲ ਪਚੀ ਹੈ ਤੂੰ ਹੀ ਉਹਦੀ ਮਾਂ ਦਾ ਚਿੱਠਾ ਫਰੋਲਿਆ ਸੀ ਭੁਗਤ ਹੁਣ ਹਾਏ ਵੇ ਰੱਬਾ ਸਾਰੀ ਉਮਰ ਦੀ ਕੀਤੀ ਕਰਾਈ ਖੂਹ ਖਾਤ 'ਚ ਪੈ ਗਈ ਮੇਰੀ ਤਾਂ ਲਾ ਰਗੜਾ ਲਾ ਰਗੜਾ ਮਿਟਾ ਦੇ ਝਗੜਾ ਕਿ ਤੇਰੀ ਮੇਰੀ ਕਿ ਤੇਰੀ ਮੇਰੀ ਇੱਕ ਜਿੰਦੜੀ ਲਾ ਰਗੜਾ ਮਿਟਾ ਦੇ ਝਗੜਾ ਕਿ ਤੇਰੀ ਮੇਰੀ ਕਿ ਤੇਰੀ ਮੇਰੀ ਇੱਕ ਜਿੰਦੜੀ ਲਾ ਰਗੜਾ ਮਿਟਾ ਦੇ ਝਗੜਾ ਕਿ ਤੇਰੀ ਮੇਰੀ ਕਿ ਤੇਰੀ ਮੇਰੀ ਇੱਕ ਜਿੰਦੜੀ ਲਾ ਰਗੜਾ ਜਿਨੇ ਚਾਹ ਤੇ ਚਿਲਮ ਨਾ ਪੀਤੀ ਜਿਨੇ ਚਾਹ ਤੇ ਚਿਲਮ ਨਾ ਪੀਤੀ ਤੀਵੀਂ ਕੁੱਟ ਕੇ ਸਿੱਧੀ ਨਾ ਕੀਤੀ ਤੀਵੀਂ ਕੁੱਟ ਕੇ ਸਿੱਧੀ ਨਾ ਕੀਤੀ ਲਾਇਆ ਨਾ ਨਿਸ਼ਾਨਾ ਲਾਇਆ ਨਾ ਨਿਸ਼ਾਨਾ ਰੱਬ ਲਰਕਾਂਦਾ ਗੱਭਰੂ ਹੈ ਕਾਦਾ ਗੱਭਰੂ ਹੈ ਕਾਦਾ ਉਹ ਤਾਂ ਘੋੜੀ ਹੈ ਜਾਣਦਾ ਘੋੜੀ ਹੈ ਜਾਣਦਾ ਘੋੜੀ ਹੈ ਜਾਣਦਾ ਲਾ ਰਗੜਾ ਨਛੱਤਰ ਤੇਰੇ ਤਗੜੇ ਨੇ ਆਪ ਤਾਂ ਬਈ ਤੂੰ ਮਾਤੜੀ ਹੈ ਪਰ ਕੁੜੀ ਪੁੱਟਰ ਕੀ ਲੈ ਜਾ ਮੇਰੇ ਵਾਲੀ ਤਾਂ ਪੁੱਠੇ ਤਵੇ ਵਰਗੀ ਆ ਜਦੋਂ ਲਾ ਲੈਂਦੀ ਆ ਨਾ ਸਰੋਂ ਦਾ ਤੇਲ ਮੇਰੇ ਚ ਹੀ ਲਿਸ਼ਕਾਰੇ ਮਾਰਦੀ ਆ ਓਏ ਦਿੱਤੂ ਆ ਪੀਤੋ ਨੂੰ ਸਾਂਭ ਕੇ ਰੱਖੀ ਸਰਦਾਰਨੀ ਨੇ ਬੜੇ ਚਾਅ ਨਾਲ ਪਾਲਿਆ ਮੇਰੇ ਗੱਲ ਸੁਣਾ ਬਾਈਓ ਇਹਨੂੰ ਕੀ ਹੋਇਆ ਆ ਘੁੱਗੂ ਬਣਿਆ ਬੈਠਾ ਕਿਉਂ ਬਈ ਮੇਰੇ ਵਿਆਹ ਦੀ ਖਬਰ ਸੁਣ ਕੇ ਤੈਨੂੰ ਕੀ ਸੱਪ ਸੁੰਘਿਆ ਦਿੱਤੂ ਆ ਤੂੰ ਇੱਥੇ ਬੈਠਾ ਰਗੜੇ ਲਾਈ ਜਾਂਦਾ ਜੇ ਤੈਨੂੰ ਰਗੜਾ ਲੱਗ ਗਿਆ ਫੇਰ ਨਾ ਜੇ ਕੁੜੀ ਨੇ ਹਾਂ ਕਰਤੀ ਤੀ ਤੇ ਉਹਨੂੰ ਉਦੋਂ ਹੀ ਲੈ ਆਉਂਦਾ ਨਾ ਗੁਲਾਬੋ ਮਾਸੀ ਤੇਰੇ ਭਾਣੇ ਚੁੱਪ ਬੈਠੂ ਨਾਲੇ ਸਰਦਾਰ ਓਏ ਸਰਦਾਰ ਕੀ ਆਪਣੇ ਮੋਟ ਪਟਲੂ ਹੈ ਰਾਤ ਹੀ ਤਾਂ ਵਿਚਾਲੇ ਐ ਲੈ ਨਾਲੇ ਨਹਾ ਤੋ ਕੇ ਆਇਓ ਨਾਲੇ ਤੂੰ ਓਏ ਝੱਗਾ ਪਾ ਕੇ ਆਈ ਕਿਤੇ ਅੱਛਾ ਜੀ ਅੱਛਾ ਅੱਛਾ ਹਾਂ ਤੜਕੇ ਆਪਾਂ ਪੀਤੋ ਨੂੰ ਲੈ ਆਉਣਾ ਦਿੱਤੂਆ ਗਰੀਬਾਂ ਦੇ ਤੜਕੇ ਕਾਦੇ ਜੋ ਹੱਥ ਆ ਜੇ ਉਹ ਹੀ ਆਪਣਾ ਬਈ ਗੱਲ ਤਾਂ ਠੀਕ ਹੈ ਓਏ ਦਿੱਤੂਆ ਤੂੰ ਪੀਤੋ ਨੂੰ ਲੈ ਕੇ ਬਾਹਰ ਲੈ ਖੋਲਿਆ ਚਾ ਜੀ ਪੰਡਤ ਤੋਂ ਮਨੂੰ ਸ਼ਵੈ ਜਿਹਾ ਪੜਾ ਕੇ ਭੋਗ ਪਾ ਮਾਂ ਐਨੀ ਦੇਰ ਹੋ ਗਈ ਪੀਤੋ ਹਾਲੇ ਤੀਕ ਨਹੀਂ ਆਈ ਤੇਰੇ ਦਿਲ ਕਾਲਾ ਪੈਂਦਾ ਪੁੱਤ ਗੁਲਾਬੋ ਨੂੰ ਲੈ ਕੇ ਆਉਂਦੀ ਹੋਣੀ ਹੈ ਨਹੀਂ ਮਾਂ ਉਹਨੇ ਆਪਣੇ ਆਪ ਕਦੇ ਨਹੀਂ ਆਉਣਾ ਮੈਂ ਜਾਣਦਾ ਮਾਂ ਬੜੀ ਅਣਖੀਲੀ ਕੁੜੀ ਹੈ ਮਾਂ ਉਹਨੂੰ ਵੇਲੀ ਚ ਕੜਿਆ ਗਿਆ ਆਪਾਂ ਉਹਨੂੰ ਲੈ ਕੇ ਆਉਂਦੇ ਹਾਂ ਜਿਵੇਂ ਤੇਰੀ ਮਰਜ਼ੀ ਹੈ ਪੁੱਤ
ਤੇ ਇੱਥੋਂ ਨੂੰ ਮਰਦ ਤੋਂ ਕੁਛ ਨਹੀਂ ਹੋਣਾ ਬੈਠਾ ਰਹੇ ਇੱਥੇ ਥੰਨੇ ਤੇ ਮੈਂ ਕਰਦੀ ਹਾਂ ਕੋਈ ਹੀਲਾ ਕੱਲ ਕਿਨੇ ਦੇਖਿਆ ਮੈਂ ਅੱਜ ਹੀ ਆ ਗਿਆ ਪੀਤੋ ਨਾਲੇ ਇਹਨਾਂ ਸਰਦਾਰਾਂ ਦਾ ਕੀ ਭਰੋਸਾ ਧੁੱਪ ਛਾਂ ਵਾਂਗੂ ਬਦਲਦੇ ਨੇ ਚੱਲ ਉੱਠ ਮੈਂ ਵਿਆਹ ਦੀ ਪੂਰੀ ਤਿਆਰੀ ਕਰਕੇ ਆਇਆ ਚੱਲ ਮੈਂ ਕਹਿੰਦਾ ਨਹੀਂ ਸੀ ਨਾ ਲੈ ਦਿੱਤੂ ਨਾਲ ਪੰਗੇ ਨਿਕਲ ਗਏ ਨਾ ਹੁਣ ਵੱਟ ਬੰਤਾ ਨਾ ਬਾਈ ਚੰਗੀ ਤਰ੍ਹਾਂ ਚੱਲਦਾ ਕੁੜੀ ਦਾ ਤਾਂ ਹੋ ਗਿਆ ਕਿਰਿਆ ਕਰ ਲਾਬੋ ਇਹ ਕੀ ਹੋਇਆ ਹੱਟਜਾ ਪਰੇ ਮੇਰੇ ਕੀਤੇ ਕਿਰਾਏ ਤੇ ਪਾਣੀ ਫਿਰ ਗਿਆ ਸਰਦਾਰਨੀ ਹੈ ਮੇਰੀ ਭੈਣ ਤੇਜੋ ਦੀ ਰੂਹ ਬਿਲਕਦੀ ਰਹਿ ਗਈ ਤੇਜੋ ਤੇਰੀ ਭੈਣ ਹਾਂ ਮੇਰੀ ਭੈਣ ਪੀਤੋ ਦੀ ਮਾਂ ਜੀ ਤੇਰੀ ਹਵੇਲੀ ਖਾ ਗਈ ਪੀਤੋ ਦੀ ਮਾਂ ਮੇਰੀ 20 ਵਰਿਆਂ ਦੀ ਕਮਾਈ ਰੁੜ ਗਈ ਮੈਂ ਉਹ ਘਾੜ ਤਾਂ ਘਾੜਦੀ ਰਹੀ ਪੀਤੋ ਨੂੰ ਹਵੇਲੀ ਦੀ ਰਾਣੀ ਬਣਾ ਕੇ ਕਾਲਜਾ ਠਾਰੂ ਪਰ ਉਹ ਟੁੱਟ ਜਾਣਾ ਦਿੱਤੂ ਪੀਤੋ ਨੂੰ ਵਿਆਹਣ ਲੈ ਗਿਆ ਸਰਦਾਰਨੀ ਜਦ ਤੱਕ ਗੁਲਾਬੋ ਦੇ ਸਾਹਾਂ ਚ ਸਾਹ ਮੈਂ ਆਪਣੀ ਭੈਣ ਦਾ ਬਦਲਾ ਲੈ ਕੇ ਰਹੂ ਸਾਨੂੰ ਗਰੀਬਾਂ ਨੂੰ ਰੱਬ ਨੇ ਤਾਕਤ ਨਹੀਂ ਦਿੱਤੀ ਅਣਖ ਦਿੱਤੀ ਹੈ ਮੈਂ ਇਸ ਹਵੇਲੀ ਨੂੰ ਉਜਾੜ ਕੇ ਰੱਖ ਦੂ ਜਿਹਨੇ ਮੇਰੀ ਪੀਤੋ ਤੋਂ ਮਾਂ ਦਾ ਪਿਆਰ ਖੋਇਆ ਮੈਂ ਇਸ ਹਵੇਲੀ ਨੂੰ ਅੱਗ ਲਾ ਦੂ ਫੂਕ ਦੂ ਤਬਾਹ ਕਰ ਦੂ ਖਤਮ ਕਰ ਦੂ ਤੇਰਾ ਪੁੱਤ ਮਰ ਬੁੜੀ ਤਾਂ ਬੰਨੀ ਪਈ ਆ ਉੱਥੇ ਪਿੱਟਦੀ ਹੋਣੀ ਆ ਕਰਮਾਂ ਨੂੰ ਓਏ ਇੰਨੇ ਕ ਕੰਮ ਲਈ ਆਪਾਂ ਇੰਨਾ ਚਿਰ ਲਾਤਾ ਦੇਖ ਦੁਪਹਿਰਾ ਚੜਿਆ ਤੇਰੀ ਉਹ ਘੋਲ ਦੀ ਮੱਲਾ ਉਹ ਘੋਲ ਕਾ ਦੀ ਚਲੋ ਓਏ ਛੇਤੀ ਉਹ ਆ ਸਾਹਮਣੇ ਟਿੱਬਿਆਂ ਦੀ ਤਾਂ ਜਾਣਾ ਚਲੋ ਚਲੋ ਹਿੱਲ ਕੇ ਆ ਜਾਓ ਫਟਾਫਟ ਉਹ ਬਾਹਮਣ ਹੈ ਉੱਥੇ ਕਿ ਨਹੀਂ ਜੀ ਕੱਲ ਮਾਰੋ ਮਾਰ ਇਹਨੂੰ ਲਾ ਚੋਕ ਓਏ ਉੱਠੋ ਓ ਜੀ ਬਾਗੀ ਸਾਰਾ ਜੀਬ ਖਿੱਚਦੇ ਹੁਣ ਤਿਆਰੀਆਂ ਹੋ ਗਈਆਂ ਹੁਣ ਤੱਕ ਨਹੀਂ ਆਏ ਉਹ ਸ਼ਾਬਾਸ਼ ਸ਼ਾਬਾਸ਼ ਖਿੱਚਦੇ ਹੁਣ ਬਸ ਆ ਗਏ ਹੁਣ ਤਾਂ ਸਮਝ ਲੈ ਓਏ ਤੇ ਆ ਗਏ ਹੁਣ ਤਾਂ ਆ ਜਾਓ ਬਾਈਓ ਆ ਜਾਓ ਬਸ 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 ਉਹ ਰਿਹਾ ਪੰਡਿਤ ਬਾ ਲਾ ਦੇ ਹੁਣ ਬ੍ਰੇਕਾਂ ਚੱਲ ਆ ਜਾਓ ਆ ਜਾ ਪੀਤੀ
आजा हुन पा दिए बस भोग। आ भैया दित्ते आजा। ओ ताया छेती कर। ओ पूरा दम लै लेण दे। क्यों लाम तो आया? मेरा ता नशा टुटा जांदा है, कुट ला लेण दे मेनू। बस मुक गए ना सत्तू, मार दे सी फड़ा। ओ चंगा फिर मका जाना, एने कोई पंगा खड़ा हो। ओ वेली आले ते तेरे त्यां च नहीं तुर सकदे, पां पां कर दियां रोइयां च ता पुन्नू ही सड़ सकदा है। चलो पंडता फाहा बड विचों आ जा जित्तू। आई पंडता व्याह नहीं हो सकता। मुड़ जा सरदारा पुठे पैरी, बहुत होली, नहीं ता मैं तेरा सिर टिप्पियां च रोल दूं। चल पीतो, हवेली दिया बदनसीब कन्ना तेरे बिना सुनिया ने। जित्तुआ पंडित नु क्या लावा पड़े? चल पंडता छेती पड़ अपना लल्ला पवा, खड़ा रहन दे नु इत्थे ही। किसे दे गुनाह दी सजा तू मैनू ते अपने आप नु क्यों दे रही है? मैनू सब पता लग चुका है, उस हवेली दी चार दीवारी च तेरी मां दा निरादर होया, उसलिए मैं शर्मसार। लेकिन बदले दी भावना नाल तू अपनी मां दी पड़कती हुई रूह नु शांत नहीं कर सकती। मैं हवेली दे गुनाह दी माफी मंगन आया, इज्जत ते प्यार नाल मैं तेरा हाथ मंगन आया, तू ना ना करी पीतो। मुंह संभालो सरदारा, पीतो मेरी मंगेतर है। अच्छा उठ है पीतो, पीतो तू एनु कह दे तू मेनू प्यार करनी है, फिर मैं इस कमीने दे देख लांगा। पीतो तू चुप क्यों है? तू कह दे एनु पीतो। ना कहा ला जे कहंदी है ता राजा। ਚਾਂਦੀ ਕਿੱਥੇ ਹੈ? ਨਹੀਂ ਦੇਖੋ ਚਾਂਦ ਚੜੇ ਕਿਤੇ ਨਹੀਂ, ਮੈਂ ਦੇਖ ਲੈਣਾ ਵੱਡੇ ਕਾਂ ਦੇ ਹੱਥ ਕਿਤੇ ਨਹੀਂ ਲਾ ਸਕਦਾ। Thank you.
ਜੋਗ ਵੀਰਾ ਕੀ ਕਿਹੜੇ ਜਨਮਾਂ ਦਾ ਬਦਲਾ ਤਕਦੀਰ ਨੇ ਲਿਆ ਤੇਥੋਂ ਫੱਕਰ ਨਹੀਂ ਮਰਦੇ ਫੱਕਰਾਂ ਨੂੰ ਕੁਝ ਨਹੀਂ ਹੁੰਦਾ ਪੀਤੋ ਤੂੰ ਜਾ ਜਾ ਕੇ ਰਾਜੇ ਨੂੰ ਸਾਹ ਵੇਖੀ ਮੇਰੇ ਯਾਰ ਨੂੰ ਤੱਤੀਵਾ ਨਾ ਲੱਗੇ ਚੰਨਿਆ ਚੰਨਿਆ ਤੂੰ ਕੀ ਕੀਤਾ ਮੇਰੇ ਪਿੱਛੇ ਆਪਣੀ ਜਿੰਦ ਵਾਰਤੀ ਮੋਹ ਛੱਡਿਆ ਸੱਜਣਾ ਯਾਰੀ ਤੇ ਨਹੀਂ ਛੱਡੀ ਅਸੀਂ ਤੇ ਚੋਗਾ ਲਾ ਰਹੇ ਹਾਂ ਜੋਗੀ ਤੇ ਚੱਲੇ ਉਹਦੇ ਕੋਲ ਚੰਨੇ ਛੱਲਾ ਬੇਰੀ ਬੂਰੇ ਵੇ ਵਤਨ ਮਹੀਦਾ ਦੂਰੇ ਵੇ ਜਾਣਾ ਪਹਿਲੇ ਪੂਰੇ ਵੇ ਗੱਲ ਸੁਣ ਛੱਲਿਆ ਛੋਰਾ ਵੇ ਕਾਦਾ ਲਾਏ ਚੋਰਾ ਪੀਤੋ ਤੂੰ ਕਿੱਥੇ ਚੱਲੀ ਹੈ ਧੀਏ ਜਿੱਥੇ ਮੇਰੀ ਕਿਸਮਤ ਲੈ ਜੂ ਚੱਲ ਆ ਮੇਰੇ ਨਾਲ ਹਵੇਲੀ ਚ ਮੈਂ ਉਸ ਹਵੇਲੀ ਚ ਕਿਵੇਂ ਜਾ ਸਕਦੀ ਹਾਂ ਜਿਹੜੀ ਹਵੇਲੀ ਮੇਰੀ ਮਾਂ ਨੂੰ ਖਾ ਗਈ ਉਸੇ ਦਾ ਕਰਸ ਤਾਂ ਮੈਂ ਲਾਉਣਾ ਚਾਹੁੰਦੀ ਹਾਂ ਧੀਏ ਤੈਨੂੰ ਹਵੇਲੀ ਦੀ ਮਹਾਰਾਣੀ ਬਣਾ ਕੇ ਮਹਾਰਾਣੀ ਉਸ ਹਵੇਲੀ ਚ ਤਾਂ ਮੈਨੂੰ ਨੌਕਰਾਣੀ ਦਾ ਦਰਜਾ ਵੀ ਨਸੀਬ ਨਾ ਹੋਇਆ ਜੋ ਹੋਣਾ ਸੀ ਹੋ ਗਿਆ ਧੀਏ ਜੇ ਤੂੰ ਮੈਨੂੰ ਹੁਣ ਨਾ ਕਰ ਦਿੱਤੀ ਤਾਂ ਮੈਂ ਸਾਰੀ ਉਮਰ ਪਛਤਾਵੇ ਦੀ ਅੱਗ ਵਿੱਚ ਉਲਸਦੀ ਰਹਾਂਗੀ ਚੱਲ ਮੇਰੀ ਧੀ ਹਵੇਲੀ ਤੈਨੂੰ ਉਡੀਕਦੀ ਹੈ ਧੀਆਂ ਮਾਵਾਂ ਦੀਆਂ ਗੱਲਾਂ ਕਦੇ ਨਹੀਂ ਮੋੜਦੀਆਂ ਹੁੰਦੀਆਂ ਪੀਤੋ ਤੂੰ ਮੈਨੂੰ ਆਪਣੀ ਮਾਂ ਨਹੀਂ ਸਮਝਦੀ ਮਾਂ ਪੀਤੋ ਮੇਰੀ ਧੀ ਇਸ ਲੌਂਗ ਨੇ ਸਦਾ ਨਹੀਂ ਰਹਿਣਾ ਪਿਆਰ ਦਾ ਗਹਿਣਾ ਅਸਲੀ ਗਹਿਣਾ ਦਿਲ ਦੇ ਕੇ ਦਿਲ ਲੈ ਲੈ ਸਾਥੋਂ ਕਰਦੇ ਪਾਰ ਉਤਾਰਾ